सारे प्यारे प्यारे स्रोतियां दा कंछ टीवी दे वेड़े विच स्वागत है जी। आशा माल जी वालों सारियां नूं प्यारी प्यारी मिठी मिठी निघी निघी जय गुरदेव, जय स्वामी वाल्मीकि जी, जय भीम, जय भारत, सत श्री अकाल, नमस्कार, अदब नाल अदाब कहते हुए हमेशा इस तरह गल्लां बातां विच हाजिर होए आ। ते तुसीं भी चंगी तरह कहानी सुननी, कहानी सुन के तो फिर असी लाइना खोल देनी आ, तो फिर तुसी टेलीफोन करना। तो पहला तुसी सारी जड़ी छोटी जी आ, कोई एड्डी बड़ी कहानी नहीं हैगी, पहला तुसी ध्यान ना सुनियो तो फिर तुसी टेलीफोन करियो। कहिंदे आ प्रसिद्ध फिलासफर होया एक बारी किसी ने सब दे सामने उसका अपमान किया पर वो शांत रहा। संगी साथियों ने पूछा तुसी मोड़मा शब्दिक हमला करके बदला क्यों नहीं लिया। फिलासफर ने कहा कि जदों कोई मेरा अपमान करता है तो मैं अपनी सोच नूं इतनी उच्ची कर लेंदा हाँ कि अपमान उत्थे पहुँचता ही नहीं अते मैनू अपमान करने वाले ते तरस आउण लग पैंदा है ते उस प्रति हमदर्दी जाग पैंदी है। देखो जी, जे कोई तुहाडा अपमान करदा आ ते कई लोग तो एकदम उतावले हो जाते भी हुण इहने इहदी जोरत किद्दां होई, इहने कह किद्दां दित्ता मैनू ये गल, ते मैं तो हुण इहनू नहीं छड्डणा, बदला लैणा ही लैणा आ। पर कई लोग इदां दे हुंदे, बहुत घट लोग इदां दे हुंदे आ। वह कहिंदा वी मैनू उत्ते तरस आउण लग पिया, अपमान तो मेरा किया उहने, पर मैं अपनी सोच जिहड़ी आ इन्नी उच्ची कर ली तो उहने जाण दित्ता, कुछ नहीं किया। उहदे संगी साथी जिहड़े सी उह कहिंदे तूं बदला क्यों नहीं लिया, तां तैनूं बदला लैणा चाहीदा सीगा। उह कहिंदा नहीं, तां मैनू तां कहिंदा उत्ते तरस आया ते हमदर्दी आ कहिंदा उहदे ते जिहड़ी उहने मेरे नाल इदां किया, मेरा अपमान किया, पर मैं इदा नहीं करनी। हुण असी लाइना खोल दित्तियां, हुण तुसीं आ सकदे, इन्नी की गल सीगी। जे तुहाडा कोई अपमान करदा आ कि तुसीं उस तों बदला लओगे जां तुसीं उस ते तरस खाओगे जां तुसीं जाने दोगे, की तुसीं सोचोगे? हो जांदियां इदां दीआं गल्लां, जिंदगी आ, जिंदगी विच उतरा चढ़ा हुंदे रहिंदे आ, बहुत कुछ हुंदा आ, कोई ना कोई इदां दा टाइम हुंदा ही आ जदों कोई इदां दी गल सानूं कह दिंदा आ, चाहे कोई रिश्तेदारी होवे, चाहे बाहर कोई होवे, चाहे साडी दोस्ती होवे, ते कोई ना कोई इदां गल हो जांदी आ वी अगला फिर अपमान करे दिंदा कोई ना कोई किसे दा, ते बदला भी लैंदे आ लोकी। ते अग्गे कॉल आल वधदे आ। हैलो जी, कांछी टीवी दे बेड़े विच स्वागत है जी। हाँ जी, मैं मदन बिज बोलदा जी, लिस्टर तों ਜਿਹਨੂੰ ਆਪ ਸਾਰੇ ਸਟਾਫ ਨੂੰ ਮਦਨ ਬਿਜ ਦੀ ਤਰਫੇ ਹੈਲੋ ਵਾਲੇ ਨੂੰ ਵਾਸਤੇ ਜੈ ਗੁਰਦੇਵ ਕਹਿੰਦਾ ਜੀ। ਜੈ ਗੁਰਦੇਵ, ਧੰਨ ਗੁਰਦੇਵ, ਮਦਨ ਬਿਜ ਜੀ ਤੁਹਾਡਾ ਸਵਾਗਤ ਹੈ ਜੀ। ਥੈਂਕ ਯੂ ਜੀ। ਤੇ ਗੱਲ ਹੈਗੀ ਇਹ, ਜੇ ਕੋਈ ਇੱਜ਼ਤ ਕਰਦਾ ਉਹਨੂੰ ਇੱਜ਼ਤ ਦੇਣੀ ਚਾਹੀਦੀ ਵਾ ਜੀ। ਇਹ ਇਹਨਾਂ ਨੂੰ ਜੇ ਉਹ ਬਦਲਾ ਲੈਂਦਾ ਦੋਵੇਂ ਕਿਸਮ ਦੇ ਪਸ਼ੂ ਹੋ ਜਾਂਦੇ ਆ। ਜੇ ਉਹ ਮਾੜਾ ਕਰਦਾ ਤੁਸੀਂ ਮਾੜਾ ਨਹੀਂ ਕਰਨਾ ਚਾਹੀਦਾ ਸਾਨੂੰ, ਉਹਨਾਂ ਦੇ ਉਹਨਾਂ ਨਾਲ ਜਿੱਤ ਕਰਨੀ ਚਾਹੀਦੀ ਆ, ਉਹਨਾਂ ਨੂੰ ਮਾਨਤਾ ਉਹਨੂੰ ਮਾਨਤਾ ਦੇਣੀ ਚਾਹੀਦੀ ਆ। ਇਹ ਇਹ ਨਹੀਂ ਕਹੋ ਉਹ ਮੇਰੇ ਨਾਲ ਮਾੜਾ ਕਰਦਾ ਆ, ਇਹ ਮਤ ਸੋਚੋ। ਹਾਂਜੀ, ਤੇ ਕਹਿੰਦਾ ਮੈਂ ਇਹ ਗੱਲ ਕਹਿਣ ਲੱਗਾ ਸੀ, ਕਹਿੰਦਾ ਇਨਸਾਨ ਨੂੰ ਆਪਣੇ ਭਗਵਾਨ ਦੇ ਨਾਲ ਜੁੜਨਾ ਚਾਹੀਦਾ ਹਰ ਵੇਲੇ। ਹਾਂਜੀ ਹਾਂਜੀ, ਕਹਿੰਦਾ ਪ੍ਰਭੂ ਦੇ ਧਿਆਨ ਵਿੱਚ ਲਾਈਆਂ ਕਿਉਂ ਅੱਖੀਆਂ ਜੀ, ਪ੍ਰਭੂ ਦੇ ਧਿਆਨ ਵਿੱਚ ਲਾਈਆਂ ਕਿਉਂ ਅੱਖੀਆਂ, ਰੱਜ ਰੱਜ ਵੇਖ ਕੇ ਰਜਾਈਆਂ ਕਿਉਂ ਅੱਖੀਆਂ, ਇਹਨਾਂ ਅੱਖਾਂ ਵਿੱਚ ਜੇ ਮੈਲ ਗਿਆਨ ਦੀ ਨਿਗਾਹ ਤੇਰੀ ਬੰਦੇ ਨਹੀਂ ਰੱਬ ਨੂੰ ਪਹਿਚਾਣਦੀ, ਕਿਸੇ ਅੱਖਾਂ ਵਾਲੇ ਨੂੰ ਦਿਖਾਈਆਂ ਕਿਉਂ ਅੱਖੀਆਂ, ਪ੍ਰਭੂ ਦੇ ਧਿਆਨ ਵਿੱਚ ਲਾਈਆਂ ਕਿਉਂ ਅੱਖੀਆਂ। ਅੱਖੀ ਘੱਟਾ ਪਾਉਣਾ ਪਾਪ ਬੇਸ਼ੁਮਾਰ ਨੇ, ਉਹਦੀਆਂ ਜੋ ਅੱਖਾਂ ਇਹ ਤੇਰੇ ਨੇਤਰ ਹਜ਼ਾਰ, ਉਹਦੀਆਂ ਯਾਦਾਂ ਵਿੱਚ ਬਰਸਾਈਆਂ ਕਿਉਂ ਅੱਖੀਆਂ, ਪ੍ਰਭੂ ਦੇ ਧਿਆਨ ਵਿੱਚ ਲਾਈਆਂ ਕਿਉਂ ਅੱਖੀਆਂ, ਦੋ ਅੱਖਾਂ ਪਾ ਕੇ ਰਹਿੰਦੀਆਂ ਹਨੇਰ ਪਾ ਕੇ, ਤੇਰਾ ਬਸ ਚੱਲੇ ਤੂੰ ਬ੍ਰਹਮਾ ਨੂੰ ਵੀ ਜਾ ਕੇ ਕਹੇ ਜਾ, ਬਾਰਾਂ ਬਾਰਾਂ ਚਿਹਰੇ ਉੱਤੇ ਲਗਾਈਆਂ ਕਿਉਂ ਅੱਖੀਆਂ,
प्रभु दे ध्यान लाइया गए मंदिर की मूर्ति देख के लचा दिया ने राम नाम गुण वेले नीवियां हो जांदियां ने राम नाम गुण वेले नीवियां ने पाप करन वेले शर्माइया के उन्हें आखियां प्रभु दे ध्यान लाइया के उन्हें आखियां जी प्रभु दे ध्यान लाइया के उन्हें आखियां रज रज वेख के रजाइया के उन्हें आखियां थैंक यू जी बहुत सोहना मदन बैठ जी प्रभु के ध्यान च अखियां लाउणियां चाहीदियां आ प्रभु नाल जुड़ना चाहीदा जे तुसीं प्रभु नाल जुड़दे आ तां तुसीं बहुत कुछ हासिल कर लैंदे आ बहुत कुछ मिलदा आ जुड़ के देखो उहदे सतगुरु नाल जुड़ना चाहीदा आ हाँ जी मदन बेद जी गल भी सोहणी करके गए आ ते देखो जी जे कोई तुहाडे नाल इदां करदा आ तां बदला लैण दी जां कोई उदां कहण दी कोई लोड़ नहीं हैगी वह सतगुर जिहड़ा आ ना वह सब कुछ ही देखता हुंदा आ उहनूं सब कुछ ही पता हुंदा आ तुसीं भी आ सकदे तुसीं भी कॉल कर सकदे लाइनां खुल्लियां आ ते ये मैं अज ये गल कीती आ भी जे कोई तुहाडा अपमान करदा आ अगे कॉल वाल वधदे आ हैलो जी कांशी टीवी दे बेड़े विच स्वागत है जी हैलो सत श्री अकाल जी सत श्री अकाल अपने तरलोचन बिंद्रा जी थैंक यू जी ਤੁਸੀਂ ਜਿਹੜੀ ਗੱਲ ਕੀਤੀ ਹੈ ਬਹੁਤ ਅੱਛੀ ਕੀਤੀ ਹੈ ਇਹ ਤਾਂ ਗੁਰਬਾਣੀ ਵਿੱਚ ਸੁੱਖ ਆਉਂਦੀ ਹੈ ਨਾ ਜੀ ਦੇਖੋ ਨਿੰਦ ਕਰੇ ਹਰ ਜਨ ਕੇ ਆਪਣਾ ਗੁਣ ਨਾ ਗਵਾਵੇ ਜੀ ਇਹ ਬਿਲਕੁਲ ਸਹੀ ਹੈ ਆਪੇ ਸਮਝ ਰੱਖਣਾ ਚਾਹੀਦਾ ਤੇ ਹੋ ਸਕਦਾ ਕਿ ਕਿਸੇ ਵੀ ਟਾਈਮ ਆਵੇ ਕਿ ਉਹ ਆਪੇ ਆਪ ਰੀਅਲਾਈਜ਼ ਕਰੇ ਹਾਂਜੀ ਜੋ ਕੁਛ ਕੀਤਾ ਹੈ ਠੀਕ ਨਹੀਂ ਕੀਤਾ ਜੀ ਭਾਵੇਂ ਅੱਜ ਕੱਲ੍ਹ ਮਾਫ਼ੀ ਤਾਂ ਕਰੇ ਨਹੀਂ ਮੰਗਦਾ ਪਰ ਅੰਦਰੋਂ ਅੰਦਰ ਆਪਣੇ ਆਪ ਨੂੰ ਫੀਲ ਜ਼ਰੂਰ ਕਰੇਗਾ ਕਿ ਮੈਂ ਜੋ ਕੁਛ ਕੀਤਾ ਠੀਕ ਨਹੀਂ ਕੀਤਾ ਹਾਂਜੀ ਕਿਉਂਕਿ ਇਹ ਚੀਜ਼ ਐਸੀ ਹੈ ਕਿ ਅਗਲਾ ਤੁਹਾਨੂੰ ਕੋਈ ਮੁੜ ਕੇ ਜਵਾਬ ਨਹੀਂ ਦਿੰਦਾ ਇਹਦਾ ਮਤਲਬ ਇਹ ਨਹੀਂ ਕਿ ਉਹ ਪਰ ਕੋਈ ਡਰ ਗਿਆ ਜਾਂ ਕੁਛ ਆ ਗਿਆ ਉਹ ਸਮਝਦਾ ਬਈ ਕਿਉਂ ਇਹ ਬੰਦੇ ਕਿਉਂ ਮੂੰਹ ਡਾਉਣਾ ਹੈਗਾ ਖਾਮ ਖਾ ਹਾਂਜੀ ਗੱਲ ਵਧਾਣੀ ਕਿਉਂ ਆਏ ਤੂੰ ਇੱਥੇ ਇੱਥੇ ਵਾਪਸ ਕਰ ਦਿੱਤੇ ਛੱਡ ਦਿੱਤਾ ਉਹ ਠੀਕ ਹੈਗਾ ਜੀ ਮੈਂ ਪਿਛਲੇ ਹਫ਼ਤੇ ਨਾ ਆਪਣੇ ਇੱਕ ਕਵਿਤਾ ਸ਼ੁਰੂ ਕੀਤੀ ਸੀਗੀ ਜੀ ਪਰ ਲਾਈਕ ਉਹ ਡਰੋਪ ਹੋ ਗਈ ਜੀ ਤੇ ਮੈਂ ਅੱਜ ਇੱਥੇ ਉਹ ਰਿਪੀਟ ਕਰਾਂਗਾ ਤੇ ਫਾਦਰ ਡੇ ਸੀ ਪਿਛਲੇ ਹਫ਼ਤੇ ਸੰਡੇ ਨੂੰ ਹਾਂਜੀ ਉਹਦੇ ਉੱਤੇ ਮੈਂ ਕਵਿਤਾ ਪੜ੍ਹਦੀ ਸੀਗੀ ਜੀ ਤੇ ਐਸੇ ਫਾਦਰ ਡੇ ਵੀ ਮਨਾਇਆ ਜਾਂਦਾ ਤੇ ਮਦਰ ਡੇ ਵੀ ਮਨਾਇਆ ਜਾਂਦਾ ਪਰ ਦੋਵਾਂ ਦਾ ਇਕੁਅਲ ਰੋਲ ਹੈ ਬੱਚਿਆਂ ਦੀ ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਜੀ ਜਿੱਥੇ ਮਾਂ ਦਾ ਪਿਆਰ ਮਿਲਦਾ ਹੈ ਇੱਥੇ ਬਾਪ ਦਾ ਸਿਰ ਦੇ ਸਾਇਆ ਵੀ ਹੁੰਦਾ ਜੀ ਤੇ ਬਾਪ ਨੂੰ ਵੈਸੇ ਵੀ ਦੇਖਿਆ ਜਾਵੇ ਤੇ ਠੀਕ ਹੈ ਅੱਜ ਕੱਲ੍ਹ ਲੇਜੀ ਵੀ ਕੰਮ ਕਰਦੀ ਹੈ ਐਸੀ ਗੱਲ ਨਹੀਂ ਹੈਗੀ ਪਰ ਬਾਪ ਨੂੰ ਫਿਰ ਵੀ ਹੈਡ ਆਫ ਫੈਮਿਲੀ ਗਿਣਿਆ ਜਾਂਦਾ ਤੇ ਮੇਨ ਜਿਹੜਾ ਅਰਨਰ ਹੁੰਦਾ ਬਹੁਤ ਸਾਰੀਆਂ ਫੈਮਿਲੀਆਂ ਦਾ ਉਹ ਫਾਦਰ ਹੀ ਹੁੰਦਾ ਹਾਂਜੀ ਤੇ ਮੈਂ ਪਹਿਲਾਂ ਇੱਕ ਸਾਂਝੀ ਜੀ ਕਵਿਤਾ ਬੋਲਾਂ ਸੁਣਾਉਣ ਵਾਸਤੇ ਤੇ ਉਸ ਤੋਂ ਬਾਅਦ ਫਿਰ ਬਾਪ ਦੀ ਕਵਿਤਾ ਸੁਣਾਉਣਾ ਜੀ ਕਹਿੰਦੇ ਮਾਵਾਂ ਹੁੰਦੀਆਂ ਠੰਡੀਆਂ ਛਾਵਾਂ ਜੀ ਬਾਪ ਸਿਰ ਦੇ ਹੁੰਦੇ ਬਾਪ ਸਿਰ ਦੇ ਤਾਜ ਜੀ ਮਾਵਾਂ ਹੁੰਦੀਆਂ ਠੰਡੀਆਂ ਛਾਵਾਂ ਬਾਪ ਹੁੰਦੇ ਸਿਰ ਦੇ ਤਾਜ ਹਰ ਇੱਕ ਚੀਜ਼ ਬਾਜ਼ਾਰੋਂ ਮਿਲਦੀ ਹਰ ਇੱਕ ਚੀਜ਼ ਬਾਜ਼ਾਰੋਂ ਮਿਲਦੀ ਨਾ ਹੀ ਮਿਲਦੀਆਂ ਮਾਵਾਂ ਕਿਧਰੇ ਤੇ ਨਾ ਹੀ ਮਿਲਦੇ ਬਾਪ ਨਾ ਜੀ ਨਾ ਹੀ ਮਿਲਦੀਆਂ ਮਾਵਾਂ ਕਿਧਰੇ ਨਾ ਹੀ ਮਿਲਦੇ ਬਾਪ ਇਹ ਹਨ ਉਸ ਦਾਤੇ ਦੀ ਦਾਤ ਬੰਦਿਆ ਇਹ ਹਨ ਉਸ ਦਾਤੇ ਦੀ ਦਾਤ ਜੀ ਇਹ ਤੇ ਬੜੇ ਨਸੀਬਾਂ ਵਾਲੇ ਬੰਦੇ ਜਿਹਨਾਂ ਨੂੰ ਦੋਵਾਂ ਮਾਂ ਪਿਓ ਦਾ ਆਪਣੇ ਕਿਸੇ ਨਾਲ ਪਿਆਰ ਮਿਲਦਾ ਹੈਗਾ ਹਾਂਜੀ ਤੇ ਹੁਣ ਮੈਂ ਬਾਪ ਦੇ ਕਵਿਤਾ ਸੁਣਾਉਣਾ ਜੀ ਬਾਪ ਨਾਮ ਵਰਗੇ ਪਿਆਰ ਦਿਲਾਸੇ ਮਿਲਦੇ ਨਹੀਂ ਤੁਰ ਜਾਵਣ ਜਦ ਬਾਪ ਤੇ ਮੁੜ ਕੇ ਲੱਭਦੇ ਨਹੀਂ ਬਾਪ ਨਾਮ ਵਰਗੇ ਪਿਆਰ ਦਿਲਾਸੇ ਮਿਲਦੇ ਨਹੀਂ ਤੁਰ ਜਾਵਣ ਜਦ ਬਾਪ ਤੇ ਮੁੜ ਕੇ ਲੱਭਦੇ ਨਹੀਂ ਸਭ ਤੋਂ ਉੱਚੀਆਂ ਸੰਗਤਾਂ ਯਾਰੋ ਬਾਪ ਦੀਆਂ ਸਭ ਤੋਂ ਉੱਚੀਆਂ ਸੰਗਤਾਂ ਯਾਰੋ ਬਾਪ ਦੀਆਂ ਜਿਸਦੇ ਸਦਕੇ ਮਿਲਦੀਆਂ ਬਣਦੀਆਂ ਕਿਸਮਤਾਂ ਆਪ ਦੀਆਂ ਜਿਸਦੇ ਸਦਕੇ ਬਣਦੀਆਂ ਕਿਸਮਤਾਂ ਆਪ ਦੀਆਂ ਬਾਬਲਾਂ ਵਰਗੇ ਹੋਰ ਸਹਾਰੇ ਲੱਭਦੇ ਨਹੀਂ ਬਾਬਲਾਂ ਵਰਗੇ ਹੋਰ ਸਹਾਰੇ ਮਿਲਦੇ ਨਹੀਂ ਜਾਵਣ ਜਦ ਬਾਪ ਮੁੜ ਕੇ ਮਿਲਦੇ ਨਹੀਂ ਤੁਰ ਜਾ
ਬਾਪ ਤਾਂ ਮੁੜ ਕੇ ਮਿਲਦੇ ਨਹੀਂ, ਬਾਪ ਮਰੇ ਤਾਂ ਸਾਰੇ ਹਲੇ ਜਾ ਜਾਂਦੇ, ਬਾਪ ਮਰੇ ਤਾਂ ਸਾਰੇ ਹੌਸਲੇ ਚਹਿ ਜਾਂਦੇ, ਪੁੱਤਰ ਧੀਆਂ ਵਿੱਚ ਮੁਸੀਬਤਾਂ ਪੈ ਜਾਂਦੇ, ਪੁੱਤਰ ਧੀਆਂ ਵਿੱਚ ਮੁਸੀਬਤਾਂ ਪੈ ਜਾਂਦੇ, ਲੋਕ ਪਰਾਏ ਕਦੀ ਵੀ ਨੇੜੇ ਲੱਗਦੇ ਨਹੀਂ, ਲੋਕ ਪਰਾਏ ਕਦੀ ਵੀ ਨੇੜੇ ਲੱਗਦੇ ਨਹੀਂ, ਜਾਵਣ ਜਦ ਬਾਪ ਤਾਂ ਮੁੜ ਕੇ ਮਿਲਦੇ ਨਹੀਂ, ਤੁਰ ਜਾਵਣ ਜਦ ਬਾਪ ਤਾਂ ਮੁੜ ਕੇ ਮਿਲਦੇ ਨਹੀਂ, ਆਪਣੀ ਔਲਾਦ ਦੀ ਹਰ ਗੱਲ ਸਹਿ ਜਾਂਦੇ, ਆਪਣੀ ਔਲਾਦ ਦੀ ਹਰ ਗੱਲ ਸਹਿ ਜਾਂਦੇ, ਹੋਰ ਵੀ ਹੋਈਆਂ ਦਿਲ ਦੀਆਂ ਦਿਲ ਵਿੱਚ ਲੈ ਜਾਂਦੇ, ਹੋਰ ਵੀ ਹੋਈਆਂ ਦਿਲ ਦੀਆਂ ਦਿਲ ਵਿੱਚ ਲੈ ਜਾਂਦੇ, ਕਿਸੇ ਵੀ ਦੁੱਖ ਤੋਂ ਬੱਚਿਆਂ ਕੋਲੋਂ ਭੱਜਦੇ ਨਹੀਂ, ਕਿਸੇ ਵੀ ਦੁੱਖ ਤੋਂ ਬੱਚਿਆਂ ਕੋਲੋਂ ਭੱਜਦੇ ਨਹੀਂ, ਤੁਰ ਜਾਵਣ ਜਦ ਬਾਪ ਤੇ ਮੁੜ ਕੇ ਲੱਗਦੇ ਨਹੀਂ, ਤੁਰ ਜਾਵਣ ਜਦ ਬਾਪ ਤੇ ਮੁੜ ਕੇ ਲੱਗਦੇ ਨਹੀਂ, ਭਾਵੇਂ ਸਾਰੇ ਜਗ ਵਿੱਚ ਜਾ ਕੇ ਵੇਖ ਲਵੋ, ਭਾਵੇਂ ਸਾਰੇ ਜਗ ਵਿੱਚ ਜਾ ਕੇ ਵੇਖ ਲਵੋ, ਨਜ਼ਰਾਂ ਦੇ ਵਿੱਚ ਨਜ਼ਰਾਂ ਪਾ ਕੇ ਵੇਖ ਲਵੋ, ਨਜ਼ਰਾਂ ਦੇ ਵਿੱਚ ਨਜ਼ਰਾਂ ਪਾ ਕੇ ਵੇਖ ਲਵੋ, ਗੱਲ ਉਹ ਦਿਲ ਦੀ ਕਰਦਿਆਂ ਕਦੇ ਵੀ ਸੰਗਦੇ ਨਹੀਂ, ਗੱਲ ਉਹ ਦਿਲ ਦੀ ਕਰਦਿਆਂ ਕਦੇ ਵੀ ਸੰਗਦੇ ਨਹੀਂ, ਅਮਨ ਜਜ਼ਬਾਤ ਮੁੜ ਕੇ ਲੱਭਦੇ ਨਹੀਂ, ਸੁਰਜਾਵਣ ਜਜ਼ਬਾਤ ਮੁੜ ਕੇ ਲੱਭਦੇ ਨਹੀਂ, ਬਬਲਾਂ ਵਰਗੇ ਪਿਆਰ ਦਿਲਾਸੇ ਮਿਲਦੇ ਨਹੀਂ, ਬਬਲਾਂ ਵਰਗੇ ਪਿਆਰ ਦਿਲਾਸੇ ਮਿਲਦੇ ਨਹੀਂ, ਸੁਰਜਾਵਣ ਜਜ਼ਬਾਤ ਮੁੜ ਕੇ ਲੱਭਦੇ ਨਹੀਂ, ਸੁਰਜਾਵਣ ਜਜ਼ਬਾਤ ਮੁੜ ਕੇ ਲੱਭਦੇ ਨਹੀਂ, ਮੁੜ ਕੇ ਲੱਭਦੇ ਨਹੀਂ, ਮੁੜ ਕੇ ਲੱਭਦੇ ਨਹੀਂ। ਹਾਂਜੀ, ਥੈਂਕ ਯੂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈਗਰਦੇਵ ਜੀ। ਹਾਂਜੀ, ਬਹੁਤ ਸੋਹਣਾ ਬਿੰਦਰਾ ਜੀ ਨੇ, ਦੇਖੋ ਜੀ, ਇੱਕ ਵਾਰੀ ਚੱਲ ਜਾਂਦੇ ਆ ਫਿਰ ਕਿੱਥੇ ਮਾਪੇ ਲੱਭਦੇ ਆ, ਜਾਂ ਬਾਪ ਹੋਵੇ ਜਾਂ ਮਾਂ ਹੋਵੇ, ਕਦੀ ਨਹੀਂ ਮਿਲਦੇ ਹੈਗੇ। ਅਤੇ ਤੁਸੀਂ ਵੀ ਆ ਸਕਦੇ ਆ, ਜਿੱਦਾਂ ਮੈਂ ਗੱਲ ਕੀਤੀ ਆ, ਅੱਗੇ ਕੋਲ ਨਾਲ ਵੱਧਦੇ ਹਾਂ। ਹੈਲੋ ਜੀ, ਕਾਂਛੀ ਟੀ ਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ। ਹਾਂਜੀ, ਧੰਨਵਾਦ ਜੀ। ਹਾਂਜੀ, ਚੁੱਪ ਕਰ ਜਾਂਦੇ, ਹਾਂਜੀ ਹਾਂਜੀ, ਹਾਂਜੀ ਹਾਂਜੀ, ਸੱਚੇ ਰੱਬ ਨਾਲ ਜਿਹਨਾਂ ਦਾ ਪਿਆਰ ਹੈ ਉਹ ਕਿਸੇ ਦੀ ਗੱਲ ਦਾ ਮੁੜਕੇ ਜਵਾਬ ਕੋਈ ਉੱਤਰ ਦੇਵੇ ਜੀ। ਅਪਮਾਨ ਹੋਇਆ
सत श्रीकाल हरभजन कौर जी, बहुत सोहनी थैंक यू जी, बहुत सोहनी गल की हरभजन कौर जी। बहुत दिन बाद आए हैं, सतगुरु इन्हों चढ़ती कला च रखन, जिन्हें भी मेरे स्रोते आए जी चुप करके भी सुनते आ। मैं तो यही अरदास करती हूँ सतगुरु जी अगे भी इन्हों चढ़ती कला च रख, खुश रहन, तंदुरुस्त रहन। अगे गोल हाल वादे हैं। हैलो जी, कंछी टीवी के बेड़े में स्वागत है जी। हैलो जी, हैलो जी, हैलो, हैलो जी, हैलो जी, हाँ जी, आवाज़ नहीं आती हैगी। तो जिदा मैं अज गल की, तुम आ सकते हैं, टैलीफोन कर सकते हैं। अपमान की गल की, अपमान तो बहुत लोगों का हों रहा आ, ये रोज़ दी रोज़ आप देखते भी हाँ, सुनते भी हाँ। तो हर एक बंदा जड़ा अपनी अपनी चला, मैं ही मोहरे हाँ, मैं ही सारा कुछ करना आ, जो मेरे मैं होर कोई जी, मैं बड़ी हाँ ना, मैं ही सारा काम खराब करती है। तो अपमान करने का किसी का कोई हक नहीं, किसी वाधू गल कहनी नहीं चाहिए। तो उन्नी की गल करो जिनी कि सही हैगी, लोड़ नहीं हैगी किसी कुछ भी कह दी। तो कोई सह कर लेंदा आ, कोई नहीं सह करता, जोड़ा सह कर लेंदा वो तो चलो अपनी सोच के मुताबिक, वो सोच उची होंगी है, ता ही वह कह दिता है मैं इनू माफ़ कर दिता। मैंने तो तरस आता आ, ये एवं बोली जाता बंदा, ज मेरे आ गल की आ। तो मैं जिदा कल की गल आ, मैं खबर देखती सी, एक अपने वो पुत ने ही उन्होंने गोली मारी, तो फिर भी वह पे कहता मेरे पुत न कुछ ना कहो, कोई कोई गल ना करो, कुछ ना कहो, जो हस्पताल पिया वो गलती तो उन्हें की है, गलती होनी नहीं चाहिए। पर कभी कभी गलती जड़ी होंगी आ छोटी नहीं होंगी, छोटी गलती हो तो बड़ी कर भी लेंगे आ, तो कई बार गलती बड़ी होंगी है, गलती लोग बड़ी भी कर जाते हैं। तो तुम भी कॉल कर सकते, तुम भी आ सकते हैं। देखो जी अज जी मैं गल कर दी हाँ, तो हाँ जी अगे कॉल वाल वादे हैं। हैलो जी, कंछी टीवी के बेड़े में स्वागत है जी। जयगुरदेव, जय गुरदेव, धन गुरदेव भीर जी, थोड़ी मेरी कहानी सुनी है, बहुत छोटी सी और मतलब वो बहुत वड्डा सी। हाँ जी हाँ जी, जिहड़ी तुसी किसी फिलोसफर की गल की, मैं असी जो स्कूल पढ़ता से उत्थे महात्मा बुद्ध बारे जी गल कही गई सी जी, कि उन्होंने किसी ने अपशब्द बोले तो उन्होंने कोई जवाब नहीं दिता। हाँ जी, तो उन्होंने जो पूछा भी तुसी इदा क्यों किया, उन्होंने तुहानू बहुत कौड़े लफ्ज बोले आ, तो कहिंदे भी गल जिदा हुण गेंद कोई बंदा मारदा कम दे विच, हाँ जी, ते कद उहनू फड़दी नहीं तो गेंद वापस उहदे कोल चली जांदी है जी। इसे करके जेडे मैं जवाब दिता, जेडिया उन्हें अपशब्द गल माड़े लफ्ज बोलिया मेनू नहीं लगे, वो वापस ओनू लग गए, ओनू लग गए जी। हाँ जी, एक एक बात, क्योंकि अंग्रेजी कहावत है साइलेंस इज गोल्डन जी, एक चुप सौ सुख, सौ सुख। हाँ जी हाँ जी, जेडे है ना एक चुप वा, हाँ जी, एक बहुत ही ताकतवर चीज है जी, एक बहुत बड़ी पावर है, हाँ जी, जेडे के बोलने वाले नू एकदम चुप कराती है। हाँ जी, मेरी अपनी
ਥੋੜਾ ਚਿਰ ਹੀ ਹੋਇਆ, ਦੋ ਤਿੰਨ ਸਾਲ ਦੀ ਗੱਲ ਹੈ, ਮੇਰਾ ਇਹ ਗੱਲ ਇਹ ਵਾਪਰੀ ਸੀ। ਹਾਂਜੀ, ਅਸੀਂ ਕਿਸੇ ਇਲੈਕਸ਼ਨ ਦੀ ਕੰਟੈਕਟ ਦੇ ਵਿੱਚ ਸੀਗੇ ਜੀ, ਤੇ ਉੱਥੇ ਮੈਂ ਕੋਈ ਗੱਲ ਅੰਗਰੇਜ਼ੀ ਦੇ ਲਫ਼ਜ਼ ਇੱਕ ਬੋਲਿਆ ਸੀਗਾ। ਹਾਂਜੀ, ਤਾਂ ਇੱਕ ਵਿਦਵਾਨ ਸੀ, ਉਹ ਕਾਫੀ ਅੰਗਰੇਜ਼ੀ ਮਾਹਰ ਸੀਗਾ, ਤੇ ਉਹਨੇ ਮੇਰੇ ਨੁਕਤਾਚੀਨੀ ਕੀਤੀ ਕਿ ਤੂੰ ਗਲਤ ਬੋਲ ਰਿਹਾ। ਹਾਂਜੀ, ਅੱਛਾ, ਜੋ ਮੈਂ ਗਲਤ ਬੋਲ ਰਿਹਾ ਜਾਂ ਸਹੀ ਬੋਲ ਰਿਹਾ ਤਾਂ ਉਹਦਾ ਤਾਂ ਕੋਈ ਐਸ ਨਹੀਂ, ਲੇਕਿਨ ਜੋ ਮੈਂ ਬੋਲ ਰਿਹਾ ਸੀ ਉਹ ਸਹੀ ਸੀਗਾ। ਹਾਂਜੀ, ਮੈਂ ਉਹਨੂੰ ਕੋਈ ਜਵਾਬ ਨਹੀਂ ਦਿੱਤਾ। ਉੱਥੇ ਬੜੇ ਬੜੇ ਲੀਡਰ ਸੀ, MP ਸ਼ੈਂਪੀ ਲੀਡਰ ਕੌਂਸਲ ਦੀ, ਇਹ ਸਾਰੇ ਉੱਥੇ ਖੜੇ ਸੀਗੇ ਜੀ। ਮੈਂ ਉਹਨੂੰ ਬਿਲਕੁਲ ਨਹੀਂ ਕੋਈ ਜਵਾਬ ਦਿੱਤਾ। ਹਾਂਜੀ, ਹੋਇਆ ਕਿ ਚਾਰ ਦੋ ਸਾਲ ਬਾਅਦ ਉਸੇ ਬੰਦੇ ਨੇ ਮੈਨੂੰ ਆਪਣੇ ਘਰ ਚਾਹ ਬੁਲਾਉਂਦੇ ਕਿਹਾ ਕਿ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਨੂੰ ਜਵਾਬ ਨਹੀਂ ਦਿੱਤਾ। ਹਾਂਜੀ, ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਜੀ। ਕਹਿਣ ਦਾ ਭਾਵ ਇਹ ਹੈ ਕਿ ਇੱਕ ਬਹੁਤ ਵੱਡੀ ਪਾਵਰ ਹੈ ਜੀ, ਚੁੱਪ ਜਿਹੜਾ ਹੈਗਾ, ਕੋਈ ਬੰਦਾ ਇਹ ਇਹਨੂੰ ਅਸੀਂ ਬਲੇਮ ਕਹਿੰਦੇ ਹਾਂ, ਇੱਕ ਲਫ਼ਜ਼ ਅੰਗਰੇਜ਼ ਦਾ ਬਲੇਮ। ਹਾਂਜੀ, ਜਿਹੜਾ ਬੰਦਾ ਬਲੇਮ ਦੇ ਵਿੱਚ ਫਸ ਜਾਂਦਾ ਆ, ਉਹ ਆਪਣੀ ਤਾਕਤ ਵੀ ਗੁਆਉਂਦਾ ਆ, ਔਰ ਉਹਦਾ ਸੁੱਟਾ ਨਹੀਂ ਨਿਕਲਦਾ, ਕੋਈ ਗੱਲ ਵਿੱਚੋਂ ਨਿਕਲਦੀ ਨਹੀਂ, ਉਹਦੇ ਵਿੱਚੋਂ ਨਿਕਲਦੇ ਨਹੀਂ, ਉਹ ਗੱਲ ਸੋਲਵ ਨਹੀਂ ਹੁੰਦੀ ਜੀ। ਇਸ ਕਰਕੇ ਅਗਰ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ ਜਿਹਦੇ ਵਿੱਚ ਤੁਹਾਡਾ ਵਾਦ ਵਿਵਾਦ ਪੈਦਾ ਹੁੰਦਾ ਆ, ਝਗੜਾ ਪੈਦਾ ਹੁੰਦਾ, ਉੱਥੇ ਚੁੱਪ ਰਹਿਣਾ ਇਹ ਬਹੁਤ ਚੰਗੀ ਗੱਲ ਆ ਜੀ। ਧੰਨਵਾਦ, ਥੈਂਕ ਯੂ ਜੀ, ਬਹੁਤ ਸੋਹਣੀ ਗੱਲ ਕਰਕੇ ਗਏ ਆਪਣੇ ਮਿੱਡਾ ਜੀ। ਅਤੇ ਦੇਖੋ ਜੀ, ਚੁੱਪ 'ਚ ਬਹੁਤ ਜਿੱਦਾਂ ਕਹਿੰਦੇ ਹੁੰਦੇ, ਚੁੱਪ ਵਿੱਚ ਸੁੱਖ ਆ, ਚੁੱਪ ਹੀ ਰਹਿਣਾ ਚੰਗੀ ਗੱਲ ਹੁੰਦੀ ਆ। ਅਤੇ ਇਹ ਤਾਂ ਰੋਜ਼ ਦੀਆਂ ਗੱਲਾਂ ਆ, ਅਤੇ ਕਈ ਤਾਂ ਸੋਚ ਬਹੁਤ ਉੱਚੀ ਹੁੰਦੀ ਆ, ਅਤੇ ਕਈ ਜਿੱਦਾਂ ਤਰਸ ਵੀ ਤਰਸ ਵੀ ਆ ਜਾਂਦਾ ਕਈਆਂ ਨੂੰ, ਚੱਲ ਕੋਈ ਨਹੀਂ, ਇਹਦਾ ਥੋੜ੍ਹਾ ਜਿਹਾ ਦਿਮਾਗ ਫਿਰਿਆ ਹੋਣਾ ਆ, ਜਾਂ ਇਹਦਾ ਥੋੜ੍ਹਾ ਜਿਹਾ ਇੱਦਾਂ ਹੋਣੀ ਆ। ਸਾਡੇ ਨਾਲ ਵੀ ਕਈ ਗੱਲਾਂ ਬੀਤ ਜਾਂਦੀਆਂ, ਇਹ ਨਹੀਂ ਵੀ ਨਹੀਂ। ਕਈ ਵਾਰੀ ਜਿੱਦਾਂ ਹੁਣ ਵੀਰ ਜੀ ਗੱਲ ਕਰਕੇ ਗਏ ਆ ਚੁੱਪ ਦੀ, ਮੇਰੇ ਨਾਲ ਵੀ ਇੱਕ ਵਾਰੀ ਇਹ ਘਟਨਾ ਵਾਪਰੀ ਸੀਗੀ। ਮੇਰੇ ਨਾਲ ਇੱਦਾਂ ਵਾਪਰੀ ਸੀ, ਕੋਈ ਸੀਗੀ ਮੈਨੂੰ ਜਾਣਦੀ, ਤਾਂ ਉਹ ਮੇਰੇ ਨਾਲ ਬਹਿਸ ਕਰਨ ਲੱਗ ਪਈ ਕਿਸੇ ਗੱਲ 'ਤੇ, ਅਤੇ ਮੈਂ ਨਹੀਂ ਬੋਲੀ, ਮੈਂ ਚੁੱਪ ਕਰਕੇ ਸੁਣੀ ਗਈ ਕੀ ਕਹਿੰਦੀ। ਗਾਲਾਂ ਤੱਕ ਉਹਨੇ ਕਈ ਕੁਛ ਹੀ ਕਿਹਾ ਮੈਨੂੰ, ਅਤੇ ਮੈਂ ਫਿਰ ਕੁਛ ਨਹੀਂ ਬੋਲੀ। ਫਿਰ ਉਹਨੇ ਆਪ ਹੀ ਜਵਾਬ ਦੇ ਦਿੱਤਾ ਆਪਣਾ, ਵੀ ਮੈਂ ਜਿੱਦਾਂ ਕਹਿੰਦੇ ਹੁੰਦੇ ਆ ਬੋਲੀ ਜਾਂਦੀ ਹਾਂ, ਤੂੰ ਜਵਾਬ ਨਹੀਂ ਦਿੱਤਾ, ਮੈਂ ਹੁਣ ਦੂਜਾ ਲਫ਼ਜ਼ ਨਹੀਂ ਯੂਜ਼ ਵਰਤਣਾ ਨਹੀਂ ਹੈਗਾ। ਤਾਂ ਫਿਰ ਮੈਂ ਕਿਹਾ ਵੀ ਜੇ ਤੂੰ ਬੋਲੀ ਜਾਂਦੀ ਆ, ਮੈਂ ਆਪਣੇ ਦਿਲ 'ਚ ਹੀ ਕਿਹਾ, ਇਹ 'ਚ ਮੇਰੀ ਗਲਤੀ ਥੋੜ੍ਹੀ ਆ, ਗਲਤੀ ਤਾਂ ਤੇਰੀ ਆ, ਹੈ ਨਾ। ਇਹੀ ਗੱਲ ਆ, ਚੁੱਪ ਜਿਹੜੀ ਆ ਨਾ, ਚੁੱਪ ਚੰਗੀ ਆ, ਚੁੱਪ ਹੀ ਰਹਿਣਾ ਚੰਗਾ ਆ। ਕਈ ਵੀ ਗੱਲਾਂ ਹੋ ਜਾਂਦੀਆਂ ਆ, ਤੁਸੀਂ ਵੀ ਆ ਸਕਦੇ ਆ, ਤੁਸੀਂ ਵੀ ਟੈਲੀਫੋਨ ਕਰ ਸਕਦੇ ਆ। ਜਿੱਦਾਂ ਕਹਿੰਦੇ, ਜੀਵਨ ਬਾਂਸਰੀ ਕੀ ਤਰ੍ਹਾਂ ਹੈ, ਜਿਸ ਮੇਂ ਬਹੁ ਰੂਪੀ ਕਿਤਨੇ ਵੀ ਛੇਕ ਕਿਉਂ ਨਾ ਹੋਣ, ਲੇਕਿਨ ਜਿਸੇ ਬਜਾਣਾ ਆ ਗਿਆ ਉਸੇ ਜੀਣਾ ਆ ਗਿਆ। ਬਾਂਸਰੀ ਜਿਹੜੀ ਆ, ਜਿਹਨੂੰ ਵਜਾਉਣੀ ਆ ਗਈ ਉਹਨੂੰ ਜੀਣਾ ਆ ਗਿਆ। ਇਹ ਜ਼ਿੰਦਗੀ ਵੀ ਇਸੇ ਤਰ੍ਹਾਂ ਆ, ਜ਼ਿੰਦਗੀ ਜੀਣੀ ਜਿਹੜੀ ਆ ਨਾ, ਇਹਦੇ ਕਈ ਅਨੁਭਵ ਹੈਗੇ ਆ। ਕਈ ਤਰ੍ਹਾਂ ਲੋਕ ਆਪਣੀ ਜ਼ਿੰਦਗੀ ਜੀਂਦੇ ਆ, ਕਈ ਤਾਂ ਦਿਲ ਨੂੰ ਨਹੀਂ ਲਾਉਂਦੇ ਕੋਈ ਗੱਲ ਹੁੰਦੀ ਆ, ਕਈ ਲਾ ਵੀ ਲੈਂਦੇ ਆ, ਕਈ ਤਰ੍ਹਾਂ ਗੱਲਾਂ ਹੁੰਦੀਆਂ ਆ। ਜਿੱਦਾਂ ਕਹਿੰਦੇ ਆ, ਪੜ੍ਹ ਪੜ੍ਹ ਇਲਮ ਅਤੇ ਫਾਜ਼ਿਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਨਾ, ਭੱਜ ਭੱਜ ਪੜ੍ਹਦਾ ਮੰਦਰ ਮਸੀਤੀ, ਕਦੇ ਮਨ ਆਪਣੇ ਅੰਦਰ ਵੜਿਆ ਹੀ ਨਾ, ਕਦੇ ਮਨ ਆਪਣੇ ਅੰਦਰ ਵੜਿਆ ਹੀ ਨਾ, ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ, ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਹੀ ਨਾ, ਜਿਹੜਾ ਘਰ ਬੈਠਾ ਉਹਨੂੰ ਕਦੀ ਫੜਿਆ ਹੀ ਨਹੀਂ। ਇਸੇ ਤਰ੍ਹਾਂ ਚੱਲਦੀ ਆ, ਅਤੇ ਆਪਾਂ ਬਹੁਤ ਕੁਛ ਕਰਦੇ ਹਾਂ, ਬਹੁਤ ਕੁਛ ਪੜ੍ਹਦੇ ਹਾਂ, ਬਹੁਤ ਕੁਛ ਕਰਦੇ, ਜਿਹੜੇ ਸਾਡੇ ਅੰਦਰਲੀ ਗੱਲ ਆ, ਅੰਦਰ ਜਿਹੜੀ ਸਾਡੇ ਕੋਈ ਚੋਰ ਬੈਠਾ ਆ ਉਹਨੂੰ ਅਸੀਂ ਕਿਉਂ ਨਹੀਂ ਫੜਦੇ। ਸਾਡਾ ਮਨ ਜਿਹੜਾ ਹੈ ਕਈ ਪਾਸੇ ਘੁੰਮਦਾ ਰਹਿੰਦਾ ਆ, ਕਈ ਕੁਛ ਕਰਦਾ ਆ। ਅਤੇ ਤੁਸੀਂ ਵੀ ਆ ਸਕਦੇ, ਤੁਸੀਂ ਵੀ ਟੈਲੀਫੋਨ ਕਰ ਸਕਦੇ ਹਾਂ, ਤੁਸੀਂ ਵੀ ਕੋਲ ਕਰ ਸਕਦੇ ਹਾਂ। ਮੈਂ ਅੱਜ ਗੱਲ ਕਰਦੀ ਹਾਂ, ਅਪਮਾਨ ਬਹੁਤ ਹੁੰਦਾ ਆ, ਕਈਆਂ ਦਾ ਹੀ ਹੁੰਦਾ, ਅਪਮਾਨ ਕਰ ਦਿੰਦੇ ਆ ਲੋਕ। ਲੋਕ ਜਦੋਂ ਗੱਲ ਕਹਿੰਦੇ ਆ ਸੋਚਦੇ ਨਹੀਂ ਹੈਗੇ, ਬਿਨਾਂ ਸੋਚੇ ਗੱਲ ਕਰਦੇ ਨਹੀਂ। ਜੇ ਤੁਸੀਂ ਸੋਚ ਕੇ ਗੱਲ ਕਰਦੇ ਹਾਂ, ਫਿਰ ਬੰਦਾ ਥੋੜ੍ਹਾ ਜਿਹਾ ਨਹੀਂ ਇੰਨਾ ਸੋਚ ਲੈਂਦਾ, ਨਹੀਂ ਇਹ ਗੱਲ ਮੈਂ, ਜਿੱਦਾਂ ਕਹਿੰਦੇ ਹੁੰਦੇ ਤੋਲੋ ਪਹਿਲਾਂ ਤੋਲੋ ਫਿਰ ਬੋਲੋ, ਤੋਲ ਕੇ ਬੋਲਣਾ ਚਾਹੀਦਾ, ਉਨੀ ਕੀ ਗੱਲ ਕਰਨੀ ਚਾਹੀਦੀ ਆ। ਅਤੇ ਜਿੱਦਾਂ ਕਹਿੰਦੇ ਆ, ਮਿੱਠਾ ਮੇਵਾ ਬੇਰੀ ਦੇਵੇ ਫਿਰ ਵੀ ਵੱਟੇ ਖਾਏ, ਮਿੱਠਾ ਮੇਵਾ ਬੇਰੀ ਦੇਵੇ ਫਿਰ ਵੀ ਵੱਟੇ ਖਾਵੇ,
सबर बेरी का वेख बोलिया नेकी कर दी जाए। इदा ही नेकी करने वाले भी लोग है जिदा बेरी की गल मैं की रुख तो सारे नेकी करते पर असी इंसान जड़े हाँ असी तो इन्हों तो भी नहीं कुछ सीखते। जे असी इन्हों तो सीख लीए ना तो बहुत कुछ असी पा सकते हैं। रुख सानू बहुत कुछ देंगे पर असी इन्हों तो भी नहीं कुछ सीखते है। असी अपने आप च ही रेंदे हाँ। तो जिदा कहते हर कोई यार नहीं बनता बोलिया कदे कल्या बह के सोचते सही जख्म मिले मुहब्बत वाले कदे इश्क नू तकड़ी तोरता सही। जड़िया गल्लां उन्हें बुले ने कीतियां एवें नहीं कीतियां वो जड़ी उहदी रूह सीगी वो जिहड़ा बुला सी वह रब नाल जुड़िया सी उहदे च रब सीगा। तो तदी ये गल्लां जिहड़ियां सानू दस के गए आ। तुसी आ सकते हैं टैलीफोन कर सकते हैं। अज मेरी गल हैगी जे को तुहाडा अपमान करता आ जां तुसी किसे दा करदे जे तुसी भी किसे नूं कोई गल कह दिंदे आ की गल वो थोड़े दिमाग च नहीं घूमती गल भी मैं यही गल कही क्यों फिर पछतावा नहीं होंदा जरूर होना चाहिए आ। तो कई बार बंदा गलती कर लैंदा उहदा पछतावा होंदा आ। कई नहीं करते जिदा सोचते नहीं इन्हां गल्लां नूं कहिंदे रहिंदे एक दूजे दे जो मैं आ होर कोई नहीं हैगा। तो तुसी आ सकते हैं टैलीफोन कर सकते हैं जो तुहाडे दिल च आ तुसी गल्लां कर सकते हैं। अपमान की गल मैं अज की आ ये किसी का अपमान नहीं करना चाहिए। तो जोड़े करते क्यों करते तुम भी दस सकते हैं। अजक तो बहुत ही गल् हों अजक तो इदा दलांत आज पहले वाले से समय नहीं है। हूँ पहले तो इन्ना नहीं पता लगा पिंड च रौला पै जाता सी मीडिया हूँ तो बहुत कुछ इन्ना टाइम नहीं लगता जो कोई गल हों मिनट सकेंट लगता आ सारे दौड़ जाती गल वो सारी खिलर जाती है। ते कोई टाइम ही इदा का हैगा आ। निंदा की है तो निंदा समा बर्बाद करती है। निंदा की निंदा समा बर्बाद करती है अते नफरत की जन्मदाती है। बचो चेते रखो निंदक हमेशा नफरत का पात्र ही रहिंदा है। जिहड़ा निंदा करता है उहनू फिर नफरत ही मिलती है वह नफरत का ही पात्र रहिंदा हमेशा क्योंकि निंदा जिहड़ी करनी ये भी तो तुहानू बर्बाद ही करती है। कड़ा सही आ ये भी माड़ी चीज़ हैगी आ। ते जो मनुख अपनी निंदा सुन के भी शांत रहे वह वाकया ही महान है। सीखण की जरूरत आ वह जिहड़ा मनुख कई बार इदा लोग होंदे आ वह कहिंदा करी जाण जो करदे आ निंदा करदे आ तो करी जाण दो वह फिर भी शांत रहिंदा आ रहना भी चाहिदा आ। तो करने वाले तो गल है कि वह क्यों करता है उन्होंने करनी नहीं चाहिए। तुम भी आ सकते हैं तुम भी कॉल कर सकते हैं जो थोड़े दिल से गलबात आज मैं गल की अपमान की तुम भी कर सकते हैं गलबात भी अपमान क्यों करता है कोई किसी का तो करना नहीं चाहिए बिल्कुल नहीं करना चाहिए। मैं तो कहती हाँ भी उन्नी की गल रखो जिनी क सही हो। बहुत लोग एक दूसरे को कहते रहते रोज़ का काम आ एक दिन की गल नहीं हैगी। कहते फरीदा रब का बनिया संगलों के नाल फकर आन छड़ावे फकर का बनिया धागे नाल रब भी खोल ना पावे। कहता आ फरीदा रब का बनिया संगलों नाल ते फकर आन छड़ावे फकर का बनिया धागे नाल ते रब भी खोल ना पावे। इदा का ही होना चाहिए आ इदा के तुसी बन जाओ जिहड़ा रब भी खोल नहीं पाता। एक दूसरे ना इन्ना प्यार मुहब्बत करो एक दूसरे के बन जाओ तो फिर यह गल किदा होनी आ नहीं होनी। ये तुसी जोड़ने की गल आन रब नाल सतगुण नाल प्रभु नाल जुड़ जाओ तो ये गल्लां हो सकती हैं कोई बड़ी गल नहीं हैगी। गल्लां कन नूं तां दुनिया शेर हुंदी आ ये भी इहदे विच ही आउंदियां गल्लां। गल्लां काने नूं तां दुनिया शेर हुंदी आ जदों बीते अपने ते तां तकलीफ तां फेर हुंदी आ। जदों अपने ते बीतदी आ तकलीफ फेर ही हुंदी आ जदों दूसरे ते गल्लां करनियां बड़ियां सौखियां हुंदियां।
ਇਹ ਵੀ ਉਹਦੇ ਵਿੱਚ ਹੀ ਆਉਂਦੀ ਹੈ ਗੱਲ। ਇਸੇ ਕਰਕੇ ਇਹ ਗੱਲਾਂ ਜਿਹੜੀਆਂ ਆ ਜਿਹੜੀਆਂ ਮੈਂ ਲੈ ਕੇ ਆਉਂਦੀ ਹਾਂ ਇਹ ਰਲਦੀਆਂ ਮਿਲਦੀਆਂ ਹੁੰਦੀਆਂ ਆ, ਕਿਉਂਕਿ ਮੇਰਾ ਪ੍ਰੋਗਰਾਮ ਹੀ ਗੱਲਾਂ ਬਾਤਾਂ ਦਾ ਆ। ਅਤੇ ਜਦੋਂ ਤੁਸੀਂ ਕਿਸੇ 'ਤੇ ਗੱਲਾਂ ਲਾਉਂਦੇ ਆ ਲਾ ਲਾ ਕੇ ਵੀ ਕਹਿੰਦੇ ਆ, ਤਾਂ ਜਦੋਂ ਉਹ ਹੀ ਗੱਲਾਂ ਤੁਹਾਡੇ 'ਤੇ ਆਉਂਦੀਆਂ ਆ ਤਾਂ ਫਿਰ ਤੁਹਾਨੂੰ ਕਿੰਨੀ ਤਕਲੀਫ ਹੁੰਦੀ ਆ। ਫਿਰ ਪਤਾ ਲੱਗਦਾ ਬੰਦੇ ਨੂੰ ਵੀ ਜਦੋਂ ਮੈਂ ਕਹਿੰਦਾ ਹਾਂ ਤਾਂ ਉਹਨਾਂ ਨੂੰ ਵੀ ਤਕਲੀਫ ਆਉਂਦੀ ਹੋਊਗੀ ਜਿਨ੍ਹਾਂ ਨੂੰ ਮੈਂ ਕਹਿੰਦਾ। ਇਸੇ ਤਰ੍ਹਾਂ ਆ, ਹੁਣ ਮੈਨੂੰ ਕਹੀਆਂ ਤਾਂ ਮੈਨੂੰ ਤਕਲੀਫ ਹੁੰਦੀ ਆ, ਇਹ ਇੱਦਾਂ ਹੀ ਚੱਲਦੀਆਂ ਹੈ। ਅਤੇ ਤੁਸੀਂ ਵੀ ਆ ਸਕਦੇ, ਤੁਸੀਂ ਵੀ ਟੈਲੀਫੋਨ ਕਰ ਸਕਦੇ ਹਾਂ। ਇਨਸਾਨ ਇੱਕ ਦੁਕਾਨ ਹੈ, ਇਨਸਾਨ ਇੱਕ ਦੁਕਾਨ ਹੈ ਔਰ ਜਵਾਨ ਉਸ ਕਾ ਤਾਲਾ, ਤਾਲਾ ਖੁੱਲ੍ਹਦਾ ਹੈ ਤਭੀ ਮਾਲੂਮ ਹੋਤਾ ਹੈ ਕਿ ਦੁਕਾਨ ਸੋਨੇ ਕੀ ਹੈ ਜਾਂ ਕੋਲੇ ਕੀ। ਇਹ ਜਿਹੜੀ ਗੱਲ ਆ ਇਨਸਾਨ ਦੀ, ਇਨਸਾਨ ਜਿਹੜਾ ਆ ਇੱਕ ਦੁਕਾਨ ਦੀ ਤਰ੍ਹਾਂ ਆ, ਜਿਹੜੀ ਜਵਾਨ ਆ ਸਾਡੀ ਜੀਭ ਆ ਅਸੀਂ ਬੋਲਦੇ ਹਾਂ, ਇਹ ਇੱਕ ਜਿੰਦੇ ਦੀ ਤਰ੍ਹਾਂ ਆ, ਜਿੱਦਾਂ ਤਾਲਾ ਕਹਿ ਦਿੰਦੇ ਜਿੰਦਾ ਕਹਿ ਦਿੰਦੇ ਜਿੰਦੇ ਦੀ ਤਰ੍ਹਾਂ ਆ। ਜੇ ਤਾਂ ਇਹ ਜਿਹੜੀ ਜੀਭ ਆ ਸਾਡੀ ਤਾਂ ਇਹ ਜਿੱਦਾਂ ਕਹਿੰਦੇ ਹੁੰਦੇ ਆ ਪਤਾ ਚੱਲ ਜਾਂਦਾ ਵੀ ਇਹ ਸੋਨੇ ਦੀ ਆ ਜਾਂ ਕੋਲੇ ਦੀ ਆ। ਅਤੇ ਸੋਨੇ ਦੀ ਤਾਂ ਅਸੀਂ ਕਹਿੰਦੇ ਹਾਂ ਜੇ ਸੋਹਣੀ ਗੱਲ ਕਰਦੀ ਆ, ਸੋਹਣੀਆਂ ਗੱਲਾਂ ਕਰਦੀ ਆ ਅਤੇ ਚੰਗੀ ਗੱਲ ਕਰਦੀ ਆ, ਅਤੇ ਕਈਆਂ ਨੂੰ ਵਿਚਾਰਿਆਂ ਨੂੰ ਰਾਹੇ ਵੀ ਪਾ ਦਿੰਦੀ ਆ, ਅਤੇ ਕਈਆਂ ਦਾ ਭਲਾ ਵੀ ਕਰਦੀ ਆ, ਕਈਆਂ 'ਤੇ ਤਰਸ ਵੀ ਖਾਂਦੀ ਆ, ਅਤੇ ਕਈਆਂ ਨੂੰ ਔਖੇ ਟਾਈਮ 'ਤੇ ਸਹਾਰਾ ਵੀ ਦਿੰਦੀ ਆ ਚੰਗੀ ਗੱਲ ਕਹਿ ਕੇ। ਤਾਂ ਇਹ ਸੋਨੇ ਦੀ ਆ, ਜੇ ਇਹ ਗਾਲਾਂ ਕੱਢਦੀ ਆ ਜਾਂ ਇਹ ਕੁਛ ਬੋਲਦੀ ਆ, ਗਲਤ ਬੋਲਦੀ ਆ ਜਾਂ ਗਲਤ ਕੰਮ ਕਰ ਕਹਿੰਦੀ ਆ ਕਰਦੀ ਆ, ਤਾਂ ਇਹ ਕੋਲੇ ਦੀ ਦੁਕਾਨ ਆ। ਇਹ ਹੁਣ ਸਾਡੇ 'ਤੇ ਗੱਲ ਆ, ਅਸੀਂ ਸੋਨੇ ਦੀ ਦੁਕਾਨ ਬਣਨਾ ਆ ਕਿ ਅਸੀਂ ਕੋਲੇ ਦੀ ਬਣਨਾ ਆ। ਇਹ ਸਾਡੀ ਜੀਭ ਜਿਹੜੀ ਆ ਇਹ ਬਹੁਤ ਕੁਛ ਕਰਾਉਂਦੀ ਆ, ਇਹ ਤਾਂ ਮਰਡਰ ਤੱਕ ਕਰਾ ਦਿੰਦੀ, ਕਤਲ ਕਰਾ ਦਿੰਦੀ ਆ। ਇਹ ਜਵਾਨ ਇੱਦਾਂ ਦੀ ਹੈ, ਤਦੀ ਇਹਨੂੰ ਕਿਹਾ ਆ ਇਨਸਾਨ ਇੱਕ ਦੁਕਾਨ ਆ ਅਤੇ ਜੀਵ ਤਾਂ ਇੱਕ ਜਿੰਦਾ ਆ। ਇਹਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਖੁੱਲ੍ਹਣਾ ਆ, ਜੇ ਚੰਗਾ ਕਰਦੇ ਆ ਤਾਂ ਵਧੀਆ ਆ, ਮਾੜਾ ਕਰਦੇ ਆ ਤਾਂ ਫਿਰ ਕੋਲਾ ਹੀ ਆ, ਹੈ ਨਾ, ਕੋਲੇ ਦੀ ਦੁਕਾਨ ਆ। ਸਾਨੂੰ ਕੀ ਬਣਨਾ ਚਾਹੀਦਾ ਆ, ਸਾਨੂੰ ਸੋਨੇ ਦੀ ਦੁਕਾਨ ਬਣਨਾ ਚਾਹੀਦਾ ਨਾ ਕਿ ਕੋਲੇ ਦੀ। ਅਤੇ ਜਿੱਦਾਂ ਕਹਿੰਦੇ ਆ ਤੁਸੀਂ ਵੀ ਆ ਸਕਦੇ ਆ, ਤੁਸੀਂ ਵੀ ਟੈਲੀਫੋਨ ਕਰ ਸਕਦੇ ਆ, ਜੋ ਤੁਹਾਡੇ ਦਿਲ 'ਚ ਆ ਗੱਲ ਕਰ ਸਕਦੇ ਆ। ਕਹਿੰਦੇ ਆ ਤੇਤੋਂ ਵੱਖ ਤਾਂ ਕੁਝ ਵੀ ਨਹੀਂ, ਤੇਤੋਂ ਵੱਖ ਤਾਂ ਕੁਝ ਵੀ ਨਹੀਂ, ਪੀੜਾਂ ਲੱਖ ਤਾਂ ਕੁਝ ਵੀ ਨਹੀਂ, ਦਿਲ ਵੀ ਵਗਦੇ ਦੇਖੇ ਨੇ ਮੈਂ ਮੇਰੀ ਅੱਖ 'ਤੇ ਕੁਝ ਵੀ ਨਹੀਂ, ਲੋਕ ਤਾਂ ਭੁੱਖੇ ਮਰ ਜਾਂਦੇ ਨੇ ਮੇਰੀ ਭੁੱਖ 'ਤੇ ਕੁਝ ਵੀ ਨਹੀਂ, ਗਮ ਦੇ ਜੰਗਲ ਬਹੁਤ ਘਣੇ ਨੇ ਮੇਰਾ ਰੁੱਖ 'ਤੇ ਕੁਝ ਵੀ ਨਹੀਂ, ਲੋਕਾਂ ਦਾ ਦੁੱਖ ਦੇਖੀ ਤੂੰ ਤੇਰਾ ਦੁੱਖ 'ਤੇ ਕੁਝ ਵੀ ਨਹੀਂ। ਜਦੋਂ ਅਸੀਂ ਲੋਕਾਂ ਵੱਲ ਦੇਖਦੇ ਹਾਂ ਸਾਡੀ ਪੀੜਾਂ ਜਿਹੜੀਆਂ ਸਾਨੂੰ ਆਪਣੀ ਵੱਡੀ ਲੱਗਦੀ ਆ, ਪਹਿਲਾਂ ਸਾਨੂੰ ਸਾਡੀ ਪੀੜ ਜਿਹੜੀ ਆ ਸਾਡਾ ਦੁੱਖ ਆ ਸਾਨੂੰ ਵੱਡਾ ਲੱਗਦਾ ਆ। ਜਦੋਂ ਅਸੀਂ ਲੋਕਾਂ ਵੱਲ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਵੀ ਸਾਡਾ ਦੁੱਖ ਤਾਂ ਕੁਝ ਵੀ ਨਹੀਂ ਹੈਗਾ, ਉਹ ਦੁੱਖ ਵੱਡਾ ਆ, ਉਹਨਾਂ ਦਾ ਦੁੱਖ ਜਿਹੜਾ ਉਹ ਵੱਡਾ ਆ, ਅਤੇ ਸਾਡੇ ਗਮ ਕੁਛ ਨਹੀਂ ਆ, ਪਰ ਜਿਹੜੇ ਉਹਨਾਂ ਵੱਲ ਅਸੀਂ ਦੇਖਦੇ ਹਾਂ ਤਾਂ ਉਹ ਜ਼ਿਆਦਾ ਆ, ਸਾਡੇ ਤੋਂ ਵੀ ਦੁਖੀ ਲੋਕ ਹੈਗੇ ਆ। ਅਤੇ ਜੇ ਸਾਡੀ ਭੁੱਖ ਇੰਨੀ ਨਹੀਂ ਹੈਗੀ, ਕਈ ਭੁੱਖੇ ਮਰਦੇ ਆ, ਕਈਆਂ ਨੂੰ ਰੋਟੀ ਨਹੀਂ ਮਿਲਦੀ, ਉਹਨਾਂ ਵੱਲ ਜਦੋਂ ਦੇਖਦੇ ਹਾਂ ਤਾਂ ਫਿਰ ਸਾਡੀ ਭੁੱਖ ਕੁਛ ਨਹੀਂ ਹੈਗੀ। ਇਹ ਗੱਲਾਂ ਇੱਦਾਂ ਆ। ਅਤੇ ਜੇ ਤੁਸੀਂ ਚੰਗਾ ਕੰਮ ਕਰਦੇ ਆ ਫਿਰ ਤੁਸੀਂ ਸੋਨੇ ਦੀ ਦੁਕਾਨ ਆ, ਜੇ ਤੁਸੀਂ ਮਾੜਾ ਕਰੋਗੇ ਤਾਂ ਫਿਰ ਕੋਲੇ ਦੀ ਬਣਨਾ ਆ। ਤੁਸੀਂ ਕੋਲੇ ਦੀ ਬਣਨਾ ਚਾਹੁੰਦਾ ਜਾਂ ਕਿਉਂਕਿ ਸੋਨੇ ਦੀ, ਸੋਨੇ ਦੀ ਬਣੋਗੇ ਤਾਂ ਸਾਰੀ ਦੁਨੀਆਂ ਤੁਹਾਡੀ ਆ, ਅਤੇ ਕੋਲੇ ਦੀ ਬਣੋਗੇ ਤਾਂ ਉਹ ਫਿਰ ਤੁਹਾਨੂੰ ਪਤਾ ਹੀ ਆ ਕੋਲੀ ਦੀ ਕੀ ਆ, ਜਿੱਦਾਂ ਜਿੱਦਾਂ ਦਾ ਕੰਮ ਆ ਉੱਦਾਂ ਉੱਦਾਂ ਦੀ ਅਹਿਮੀਅਤ ਆ। ਬੰਦੇ ਦੀ ਲਾ ਲਓ ਜਾਂ ਕਿਸੇ ਦੀ ਵੀ ਲਾ ਲਓ,
चीज़ की ला लो। तुसी आ सकते हैं, तुसी भी कॉल कर सकते हैं, जो थोड़े दिल च गल्लां बातां तुसी करिया करो, टैलीफोन करके जुड़िया करो। तुसी कांशी टीवी नाल जुड़ना आ, कांशी टीवी साढ़े सतगुर की नगरी के नाँ ते आ, ते असी इत्थे नहीं टैलीफोन करना, तो असी करना कित्थे आ। जरूर करिया करो टैलीफोन, जिन्नी थोड़ी कर सकते गल उन्नी करिया करो। मैं ये नहीं कहती तुसी ज्यादा गल्लां करो, थोड़ी जी भी गल तुसी थोड़ी कर लिया करो, पर करिया करो, क्योंकि तुसी गल्लां करोगे तो सानू पता लगता है। फिर भी असी उन्हां दे भी शुक्रगुजार हाँ जिहड़े चुप करके सुनते हैं, तो बहुत बहुत असी उन्हां दा धन्नवाद करते हैं। तो जिदा कहिंदे आ, पैरां हेठ रुलदा रहा एक लचार मर गया, झूठियां दे शहर विच सच्चा प्यार मर गया। लाल शाही लहू दी मुक गई, रात सुक गई, जिम्मेवारियां हेठां दब के साहित्यकार मर गया। ये जिम्मेवारियां जड़ियां हुंदियां बहुत बड़ियां हुंदियां आ, ते झूठियां दे शहर विच सच्चा प्यार मर गया। सच्चा प्यार है कित्थे आ, होना बहुत घट हो गया आ, सब मतलब दे रिश्ते हो गए आ, फीलिंग है ही नहीं लोगों के, वो गल्लां नहीं हैगियां, होनियां चाहीदियां। तुसी भी आ सकते, तुसी भी टैलीफोन कर सकते हैं, गल्लां बातां जो करनियां चाहुंदे कर सकते हैं। तुरन दा हौसला रख, दिशावां बहुत ने, तुरन दा हौसला रख, दिशावां बहुत ने, राह दे कंडियां दी फिक्र ना कर, तेरे लई दुआवां बहुत ने। जे तुसी अपने आप तुरने दा हौसला करदे आ, ते दिशावां बहुत ने, कोई ना कोई राह तुहानू लभ पैंदा आ, जे तुसी हौसला रखदे आ, जे तुहाडे च इन्नी पावर हैगी आ, होनी चाहीदी आ, हुंदी भी आ, ते फिक्र ना कर, फिक्र करने की लोड़ नहीं, दुआवां बहुत आ, दुआवां तुहाडे नाल ही हुंदियां आ, ते हौसला रखण की लोड़ हुंदी आ। ते जे तुसी हौसला रखदे आ, ते बहुत कुछ है, तुसी भी आ सकते हैं, तुसी भी टैलीफोन कर सकते हैं, जो तुहाडे दिल च आ गल्लां कर सकते हैं। अपमान की गल मैं कीती सीगी, ते तुसी कर सकते हैं, जिहदा अपमान होया जां किसी ने कीता, जां तुसी कीता किसी दा अपमान, जां कोई गल तुहाडे को कह हो गई आ, ते तुसी अपने जो गल्लां बीतियां बंदा वह भी कर लैंदा आ, तो इदां दी कोई गल नहीं हैगी। कांशी टीवी आ, इह सारिआं दा सांझा आ, ते जो भी जिहड़ा भी मर्जी इत्थे आ के टैलीफोन कर सकदा है, गल्लां बातां तुसी कर सकदे आ। जदों तुसी पिछे हट के फैसला लैंदे हो, जिहड़ा तुहानूं पहल दवे तां उह तुहाडे वल अपने आप आवेगा। जदों तुसी पिछे हट जांदे, जिहड़ा तुहानूं पहल दवे तुहाडे वल अपने आप आवेगा, जिहड़ा तुहाडे लई सही आ। जे तां तुहाडे लई उह सही आ, फिर तां ठीक आ, जे नहीं सही तां फिर उहदा कोई फायदा नहीं हैगा। ते कहिंदे आ, प्यारिया प्यारिया जिथे भी परमात्मा की गल चलती हो, बिना कुछ सोचे अद्ध घड़ी उत्थे बैठ जावी। जिथे कोई रब का ना लेंदा आ, जिथे कोई सोहनी गल चलती हो, उत्थे बह जाना चाहिए, थोड़ा कु चिर बह के गल उहदी सुन लेनी चाहिए आ। की पता कीता होया सतसंग कदों तेरा जीवन बदल दवे। जदों कई बार आपां गलतियां करते हैं, कई बार हो ही जांदियां आ, कई इंसान आ इंसान को भुल चुक हो जाती है, तो गलतियां तुसी करते हैं, फिर तुसी जिथे तुहानू चंगी गल कोई रब दे नां दी गल करता आ, कोई चंगी गल करता, उत्थे मेरा ख्याल है बैठ जाना चाहिए आ। जो तुहाडे कन्नां विच सोहणियां गल्लां पैणगियां, तो वह तो फिर तुहाडा जिदा सतसंग तां हो ही जाणा आ। तो वह जिहड़ी चंगी गल हुंदी आ, कई बार माड़े सोच भी बंदे की होवे, उहनूं चंगे राह पा दिंदी आ, ते चंगे राह पैण की लोड़ भी हुंदी आ। बहुत लोग अज कल इदा ही आ भटकते फिरते आ, बेचारे हालात बहुत माड़े आ कईआं दे। तां ते तुसी भी आ सकते हैं, तुसी भी टैलीफोन कर सकते हैं।
ਤੇ ਕਹਿੰਦੇ ਆ ਬੁੱਲੇ ਸ਼ਾਹ ਐਸੀ ਕੋਈ ਰਹਿਮਤ ਹੋਵੇ, ਬੁੱਲੇ ਸ਼ਾਹ ਐਸੀ ਕੋਈ ਰਹਿਮਤ ਹੋਵੇ, ਅਸੀਂ ਸ਼ਕਲਾਂ ਪਾਣੀਆਂ ਸਿੱਖ ਲਈਏ, ਅਸੀਂ ਸ਼ਕਲਾਂ ਪਾਣੀਆਂ ਸਿੱਖ ਲਈਏ, ਕਦੋਂ ਕਿਸ ਦਾ ਕੈਸਾ ਮਤਲਬ ਉਹ ਮਤਲਬ ਫੜਨਾ ਸਿੱਖ ਲਈਏ। ਪਰ ਇੱਦਾਂ ਦੀ ਕੋਈ ਰਹਿਮਤ ਹੋ ਸਕਦੀ ਆ? ਕਿੱਦਾਂ ਹੋਊਗੀ? ਇਹ ਤਾਂ ਬੁੱਲੇ ਸ਼ਾਹ ਹੀ ਦੱਸ ਸਕਦਾ ਆ। ਅਤੇ ਕਹਿੰਦਾ ਆ ਵੀ ਸ਼ਕਲਾਂ ਪੜ੍ਹਨੀਆਂ ਸਿੱਖ ਲਈਏ, ਅਤੇ ਕਦੋਂ ਕਿਸ ਦਾ ਕੈਸਾ ਮਤਲਬ ਆ ਇਹ ਮਾਤਰੋ ਫਿਰ ਫੜਨਾ ਸਿੱਖ ਲਈਏ, ਫਿਰ ਪਤਾ ਲੱਗ ਜਾਵੇ ਵੀ ਇਹਨੂੰ ਕੀ ਮਤਲਬ ਆ ਮੇਰੇ ਤਾਂ। ਜਦੋਂ ਕੋਈ ਬੰਦਾ ਮਿਲਦਾ ਆ, ਜਿੱਦਾਂ ਮੈਂ ਗੱਲ ਕੀਤੀ ਸੀ ਉਹ ਫਿਲਾਸਫਰ ਦੀ, ਵੀ ਉਹਨੇ ਕਿਹਾ ਵੀ ਚੱਲ ਕੋਈ ਨਹੀਂ, ਮੈਨੂੰ ਤਰਸ ਆ ਗਿਆ ਹੈ ਅਤੇ ਹਮਦਰਦੀ ਹੈ, ਇਹਨੇ ਮੇਰਾ ਅਪਮਾਨ ਤਾਂ ਕੀਤਾ ਆ ਪਰ ਮੇਰੀ ਸੋਚ ਕਹਿੰਦੀ ਆ ਵੀ ਨਹੀਂ ਇਹਨੂੰ ਕਹਿਣਾ ਨਹੀਂ ਕੁਛ ਵੀ, ਤਾਂ ਠੀਕ ਆ ਮੈਨੂੰ ਹਮਦਰਦੀ ਆ। ਅਤੇ ਜੇ ਉਹਨੂੰ ਪਤਾ ਹੁੰਦਾ, ਜੇ ਉਹ ਇੰਨੀ ਗੱਲ ਜਿੱਦਾਂ ਮੈਂ ਗੱਲ ਕੀਤੀ ਆ ਵੀ ਸ਼ਕਲਾਂ ਪੜ੍ਹਨੀਆਂ, ਜੇ ਉਹ ਸ਼ਕਲ ਪੜ੍ਹ ਲੈਂਦਾ ਪਹਿਲਾਂ ਤਾਂ ਫਿਰ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਨਾ ਅਤੇ ਵੀ ਇਹ ਕੀ ਗੱਲ ਆ ਕੀ ਨਹੀਂ ਹੈਗੀ, ਹੈ ਨਾ। ਅੱਗੇ ਕੋਲ ਵੱਲ ਵੱਧਦੇ ਹਾਂ। ਹੈਲੋ ਜੀ, ਕਾਂਸ਼ੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ। ਹੈਲੋ ਬੀਬੀ ਆਸਾਮਾਲ ਜੀ, ਤੁਹਾਨੂੰ, ਤੁਹਾਡੇ ਸਟਾਫ ਨੂੰ, ਤੁਹਾਡੇ ਦਰਸ਼ਕਾਂ ਨੂੰ, ਪੀਟਰਵਾਲੇ ਤੋਂ ਗੁਰਦੇਵ ਸਿੰਘ ਭੋਗਲ ਵੱਲੋਂ ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਭੋਗਲ ਜੀ। ਹਾਂਜੀ ਭੈਣ ਜੀ, ਮੈਂ ਤਾਂ ਸੱਚੀ ਗੱਲ ਕਰ ਲੈਗਾ, ਮੈਂ ਰੋਟੀ ਖਾ ਕੇ ਦੋ ਢਾਈ ਘੰਟੇ ਸੌਂਦਾ ਹੁੰਦਾ। ਅੱਛਾ ਜੀ। ਆ ਮੈਂ ਹੁਣੇ ਉੱਠਿਆ ਸੀ ਤੁਹਾਡੇ, ਮੈਂ ਟੈਲੀਫੋਨ ਕੀਤਾ ਤਾਂ ਤੁਹਾਡੀਆਂ ਗੱਲਾਂ ਸੁਣੀਆਂ ਜੀ, ਵੀ ਫਿਕਰ ਨਹੀਂ ਕਰਨਾ, ਚਿੰਤਾ ਨਹੀਂ ਕਰਨੀ ਕਦੇ, ਵੀ ਮੈਨੂੰ ਗੱਲਾਂ ਚੰਗੀਆਂ ਲੱਗੀਆਂ, ਮੈਂ ਕਿਹਾ ਚਲੋ ਬਿਲਕੁਲ ਜਿਹੜੀਆਂ ਗੱਲਾਂ ਸੱਚੀਆਂ ਉਹ 'ਤੇ ਪਹਿਰਾ ਦੇਣਾ ਚਾਹੀਦਾ ਆ। ਹਾਂਜੀ ਜ਼ਰੂਰ ਜੀ, ਹੈ ਨਾ ਜੀ। ਤਾਂ ਮੈਂ ਤਾਂ ਮੇਰਾ ਫਿਰ ਜੀ ਕੀਤਾ, ਮੈਂ ਕਿਹਾ ਮੈਂ ਤੁਹਾਡੇ ਨਾਲ ਸਾਂਝ ਪਾਵਾਂ। ਨਹੀਂ ਤੁਸੀਂ ਪਾਇਆ ਕਰੋ ਸਾਂਝ। ਕਈ ਵਾਰੀ ਬਿਲਕੁਲ ਬਿਲਕੁਲ, ਅਤੇ ਅੱਜ ਮੈਂ ਫੋਨ ਕਰੀ ਸੀਗਾ ਅਤੇ ਮੈਂ ਕਿਹਾ ਚਲੋ ਬਿਲਕੁਲ ਠੀਕ ਗੱਲ ਤੁਸੀਂ ਗੱਲ ਕੀਤੀ। ਜਿਹੜੀ ਦੇਖੋ ਜਿਹੜੀ ਚਿੰਤਾ ਹੈ ਨਾ, ਸਾਰੇ ਮਹਾਂਪੁਰਸ਼ ਇੱਦਾਂ ਹੀ ਕਹਿੰਦੇ ਨੇ ਭੈਣ ਜੀ, ਚਿੰਤਾ ਨਹੀਂ ਕਰਨੀ ਹੁੰਦੀ, ਜੋ ਸਾਨੂੰ ਜੋ ਕਰਨਾ ਚਾਹੀਦਾ ਉਹ ਵੀ ਅਸੀਂ ਕਰਦੇ ਹੀ ਨਹੀਂ, ਉਹ ਕਰਦੇ ਨਹੀਂ। ਹਾਂਜੀ ਹਾਂ, ਉਹ ਨਹੀਂ ਕਰਦੇ ਮਹਾਂਪੁਰਸ਼ ਕਹਿੰਦੇ ਨੇ, ਕੋਈ ਵੀ ਮਹਾਂਪੁਰਸ਼ ਹੈ, ਸਾਰੇ ਮਹਾਂਪੁਰਸ਼ ਇਹ ਕਹਿੰਦੇ ਭਾਈ ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਜੀ। ਚਿੰਤਨ ਮਤਲਬ ਪਰਮਾਤਮਾ ਨੂੰ ਯਾਦ ਕਰਨਾ, ਉਹਦੇ ਹੁਕਮ 'ਚ ਰਹਿਣਾ। ਹਾਂਜੀ ਹਾਂਜੀ, ਸੱਚ ਬੋਲਣਾ, ਝੂਠ ਨਹੀਂ ਬੋਲਣਾ, ਉਹ ਅਸੀਂ ਕਰਦੇ ਨਹੀਂ ਹੈ, ਉਹ ਕਰਦੇ ਨਹੀਂ ਹੈਗਾ ਨਾ ਜੀ। ਇਹਤੇ ਮੈਂ ਇੱਕ ਨਜ਼ਮ ਬੋਲਦਾ ਆ, ਇਹਦਾ ਨਾਂ ਵੀ ਇਹੋ ਰੱਖਿਆ ਹੋਇਆ, ਚਿੰਤਾ ਚਿਖਾ ਬਰਾਬਰ। ਹਾਂਜੀ, ਚਿੰਤਾ ਕਿਉਂ ਨਹੀਂ ਕਰਨੀ? ਕਿਉਂਕਿ ਇਹ ਚਿਖਾ ਦੇ ਬਰਾਬਰ ਤਾਂ ਨਹੀਂ ਚਿੰਤਾ ਕਰਨੀ। ਹਾਂਜੀ, ਲਿਖਿਆ ਵੀ ਚਿੰਤਾ ਚਿਖਾ ਬਰਾਬਰ ਹੁੰਦੀ ਜੀ, ਚਿੰਤਾ ਚਿਖਾ ਬਰਾਬਰ ਹੁੰਦੀ, ਐਸਾ ਕੁੱਲ ਦੁਨੀਆ ਫਰਮਾਉਂਦੀ ਏ, ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜੀ ਮੋਇਆ ਰਾਖ ਬਣਾਉਂਦੀ ਏ, ਯਾਰੋ ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਇੱਕ ਦੂਜੀ ਮੋਇਆ ਰਾਖ ਬਣਾਉਂਦੀ ਏ, ਯਾਰੋ ਦੂਜੀ ਮੋਇਆ ਰਾਖ ਬਣਾਉਂਦੀ ਏ। ਬੇਸ਼ੁਭ ਅਮਲਾਂ ਕਰਕੇ ਕਿਸੇ ਵੱਡੇ ਨੂੰ ਜੀ, ਸ਼ੁਭ ਅਮਲਾਂ ਕਰਕੇ ਕਿਸੇ ਵੱਡੇ ਨੂੰ ਛੋਟਾ ਕਦੇ ਵਿਖਾਈਏ ਨਾ, ਛੋਟਾ ਜਿੰਨਾ ਮਰਜ਼ੀ ਛੋਟਾ ਹੋਵੇ ਉਸ ਨੂੰ ਵੀ ਛੁਟਿਆਈਏ ਨਾ ਜੀ। ਸਾਰਿਆਂ ਦਾ ਆਦਰ ਮਾਣ ਕਰਨਾ ਚਾਹੀਦਾ। ਹਾਂਜੀ, ਸ਼ੁਭ ਅਮਲਾਂ ਕਰਕੇ ਕਿਸੇ ਵੱਡੇ ਨੂੰ ਛੋਟਾ ਕਦੇ ਵਿਖਾਈਏ ਨਾ, ਛੋਟਾ ਜਿੰਨਾ ਮਰਜ਼ੀ ਛੋਟਾ ਹੋਵੇ ਉਸ ਨੂੰ ਵੀ ਛੁਟਿਆਈਏ ਨਾ। ਬਈ ਵਧੀਆਂ ਸੋਚਣ ਵਾਲੀ ਬਿਰਤੀ ਹੀ ਜੀ, ਵਧੀਆਂ ਸੋਚਣ ਵਾਲੀ ਬਿਰਤੀ ਹੀ ਬੰਦੇ ਨੂੰ ਵੱਧ ਇਖਲਾਕ ਬਣਾਉਂਦੀ ਏ। ਬਈ ਚਿੰਤਾ ਚਿਖਾ ਬਰਾਬਰ ਹੁੰਦੀ, ਐਸਾ ਕੁੱਲ ਦੁਨੀਆ ਫਰਮਾਉਂਦੀ ਏ, ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜੀ ਮੋਇਆ ਰਾਖ ਬਣਾਉਂਦੀ ਏ। ਭੈਣ ਜੀ, ਦੂਜੀ ਮੋਇਆ ਰਾਖ ਬਣਾਉਂਦੀ ਏ। ਹਾਂਜੀ, ਬਈ ਮੂਰਖ ਦੀ ਮੂਰਖਤਾ ਮੂੰਹੋਂ ਬੋਲੇ ਜੀ, ਮੂਰਖ ਦੀ ਮੂਰਖਤਾ ਮੂੰਹੋਂ ਬੋਲੇ, ਮੂਰਖ ਹੋ ਕੇ ਚਤਰ ਕਹਾਈਏ ਨਾ, ਪੜ੍ਹਿਆ ਕੋਲੋਂ ਪੜ੍ਹਨਾ ਸਿੱਖੀਏ, ਪੜ੍ਹਿਆ ਪੜ੍ਹਨੇ ਪਾਈਏ ਨਾ। ਹਾਂਜੀ, ਪਰ ਅਸੀਂ ਤਾਂ ਉਲਟ ਕਰ ਰਹੇ ਹਾਂ। ਹਾਂਜੀ,
ਅਸੀਂ ਤਾਂ ਕਹਿੰਦੇ ਸਾਡੇ ਵਰਗਾ ਹੈ ਕੋਈ ਨੀ, ਹੈ ਕੋਈ ਨੀ, ਜੋ ਕਰਨਾ ਸੀ ਉਹ ਤਾਂ ਕਰਦੇ ਨੀ, ਕਰਦੇ ਨੀ। ਮੂਰਖ ਦੀ ਮੂਰਖਤਾ ਮੂੰਹੋਂ ਬੋਲੇ, ਮੂਰਖ ਹੋ ਕੇ ਚਤੁਰ ਕਹਾਈਏ ਨਾ, ਬੜਿਆਂ ਕੋਲੋਂ ਪੜ੍ਹਨਾ ਸਿੱਖੀਏ, ਬੜਿਆਂ ਪੜ੍ਹਨੇ ਪਾਈਏ ਨਾ, ਬਈ ਸੋਹਣੀ ਸੂਰਤ ਆਪਣੇ ਥਾਂ ਸੋਹਣੀ, ਸੋਹਣੀ ਸੂਰਤ ਆਪਣੇ ਥਾਂ ਸੋਹਣੀ, ਦੁਨੀਆਂ ਸੀਰਤ ਨੂੰ ਵਡਿਆਈਏ, ਦੁਨੀਆਂ ਸੀਰਤ ਨੂੰ ਵਡਿਆਉਂਦੀ ਏ, ਕਿਉਂ ਕਿਉਂਕਿ ਚਿੰਤਾ ਚਿਖਾ ਬਰਾਬਰ ਹੁੰਦੀ, ਐਸਾ ਕੁਲ ਦੁਨੀਆਂ ਫਰਮਾਉਂਦੀ ਏ, ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜੀ ਮੋਇਆਂ ਰੱਖ ਬਣਾਉਂਦੀ ਏ, ਯਾਰੋ ਦੂਜੀ ਮੋਇਆਂ ਰੱਖ ਬਣਾਉਂਦੀ ਏ। ਬਈ ਅਕਲਮੰਦਾਂ ਤੋਂ ਅਕਲ ਦਾ ਦਾਨ ਮੰਗੀਏ, ਅਸੀਂ ਮੰਗਦੇ ਹਾਂ ਭੈਣ ਜੀ, ਇਹ ਮੰਗਦਾ ਹੀ ਨਹੀਂ ਕੋਈ। ਮੈਨੂੰ ਤੁਹਾਡੀਆਂ ਗੱਲਾਂ ਤਾਂ ਚੰਗੀਆਂ ਲੱਗੀਆਂ। ਅਕਲਮੰਦਾਂ ਤੋਂ ਅਕਲ ਦਾ ਦਾਨ ਮੰਗੀਏ, ਅਕਲਮੰਦੀ ਨਾਲ ਵੈਰ ਵਧਾਈਏ ਨਾ, ਪਾਣੀ ਨਾਲ ਹੀ ਅੱਗ ਬੁਝਾਈਏ, ਤੇਲ ਬਲਦੀ ਤੇ ਕਦੇ ਪਾਈਏ ਨਾ। ਅਕਲਮੰਦਾਂ ਤੋਂ ਅਕਲ ਦਾ ਦਾਨ ਮੰਗੀਏ, ਅਕਲਮੰਦੀ ਨਾਲ ਵੈਰ ਵਧਾਈਏ ਨਾ, ਪਾਣੀ ਨਾਲ ਹੀ ਅੱਗ ਬੁਝਾਈਏ, ਤੇਲ ਬਲਦੀ ਉੱਤੇ ਕਦੇ ਪਾਈਏ ਨਾ। ਬਈ ਪਿਆਰ ਕੀਤਿਆਂ ਪਿਆਰ ਦੀ ਸਮਝ ਆਵੇ, ਪਿਆਰ ਕੀਤਿਆਂ ਪਿਆਰ ਦੀ ਸਮਝ ਆਵੇ, ਨਫ਼ਰਤ ਪਾੜ ਵਧਾਉਂਦੀ ਏ, ਚਿੰਤਾ ਚਿਖਾ ਬਰਾਬਰ ਹੁੰਦੀ, ਐਸਾ ਕੁਲ ਦੁਨੀਆਂ ਫਰਮਾਉਂਦੀ ਏ, ਬਈ ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜੀ ਮੋਇਆਂ ਰਾਖ ਬਣਾਉਂਦੀ ਏ, ਯਾਰੋ ਦੂਜੀ ਮੋਇਆਂ ਰਾਖ ਬਣਾਉਂਦੀ ਏ। ਮੈਥੋਂ ਚੰਗਾ ਉਹ ਕਿਉਂ ਹੋਇਆ? ਭੈਣ ਜੀ ਮੈਂ ਜਿਹੜਾ ਸਾਡਾ ਸੁਭਾਅ ਆ ਨਾ, ਅੱਜ ਆਮ ਹੋ ਰਿਹਾ ਇਹੋ ਹੀ ਆ ਨਾ, ਮੈਥੋਂ ਚੰਗਾ ਉਹ ਕਿਉਂ ਹੋਇਆ? ਇਹਨਾਂ ਸੋਚਾਂ ਦੇ ਵਿੱਚ ਮਰੀਏ ਨਾ, ਸੁਖ ਆਰਾਮ ਤੱਕ ਦੂਜਿਆਂ ਦਾ ਕਦੇ ਹਾਵੇ ਹੋ ਕੇ ਭਰੀਏ ਨਾ। ਮੈਥੋਂ ਚੰਗਾ ਉਹ ਕਿਉਂ ਹੋਇਆ? ਇਹਨਾਂ ਸੋਚਾਂ ਦੇ ਵਿੱਚ ਮਰੀਏ ਨਾ, ਸੁਖ ਆਰਾਮ ਤੱਕ ਦੂਜਿਆਂ ਦਾ ਕਦੇ ਹਾਵੇ ਹੋ ਕੇ ਭਰੀਏ ਨਾ। ਉਹ ਮੰਦੀ ਸੋਚ ਦੀ ਮੰਦੀ ਕਰਨੀ, ਮੰਦੀ ਸੋਚ ਦੀ ਮੰਦੀ ਕਰਨੀ, ਅੰਦਰੋਂ ਅੰਦਰੀ ਜੀ ਜਲਾਉਂਦੀ ਏ, ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜਿਆਂ ਮੋਇਆਂ ਰੱਖ ਬਣਾਉਂਦੀ ਏ, ਬਈ ਚਿੰਤਾ ਚਿਖਾ ਬਰਾਬਰ ਹੁੰਦੀ, ਐਸਾ ਕੁਲ ਦੁਨੀਆਂ ਫਰਮਾਉਂਦੀ ਏ, ਯਾਰੋ ਐਸਾ ਕੁਲ ਦੁਨੀਆਂ ਫਰਮਾਉਂਦੀ ਏ। ਭੈਣ ਜੀ ਆਖਰੀ ਬੰਦ ਬੋਲ ਕੇ ਤੁਹਾਤੋਂ ਖਿਮਾ, ਬਈ ਕੋਲ ਕੁਫਰ ਤੋਂ ਕਰੋ ਕਿਨਾਰਾ। ਸਾਰੇ ਮਹਾਂਪੁਰਸ਼ ਕਹਿੰਦੇ ਨੇ ਬਈ ਝੂਠ ਨਹੀਂ ਬੋਲਣਾ, ਸੱਚ ਬੋਲੋ, ਕਿਉਂਕਿ ਸੱਚ ਬੋਲਣਾ ਹੀ ਧਰਮ ਹੁੰਦਾ। ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮਰੀਦਾ, ਜੋਲੀਏ ਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਨੇ ਵੀ ਧਰਮੀ ਉਹ ਬੰਦਾ ਜਿਹੜਾ ਸੱਚ ਬੋਲਦਾ, ਨਾ ਕਿ ਜਿਹੜੇ ਧਰਮ ਜਿਹੜੇ ਕੱਪੜੇ ਬਾਹਰੋਂ ਪਾ ਕੇ ਜਾਂ ਸਰੀਰ ਨੂੰ ਸ਼ਿੰਗਾਰ ਕੇ ਮੈਂ ਧਰਮੀ ਹਾਂ, ਇੱਦਾਂ ਧਰਮੀ ਨਹੀਂ ਮਹਾਰਾਜ ਕਹਿੰਦੇ। ਮਹਾਂਪੁਰਸ਼ ਕਹਿੰਦੇ ਜਿਹੜਾ ਅੰਦਰੋਂ ਸੱਚ ਬੋਲਦਾ ਉਹ ਧਰਮੀ ਹੁੰਦਾ। ਕੂੜ ਕਫੁਰ ਤੋਂ ਕਰੋ ਕਿਨਾਰਾ, ਕਦੇ ਸੱਚ ਬੋਲਣ ਤੋਂ ਡਰੀਏ ਨਾ, ਜੋ ਕੁਝ ਸਾਡੇ ਵਸ ਵਿੱਚ ਨਹੀਂ ਉਸ ਦੀ ਚਿੰਤਾ ਕਰੀਏ ਨਾ। ਪਰ ਅਸੀਂ ਉਹ ਨਹੀਂ ਕਰਦੇ ਹਾਂ ਜਿਹੜੀ ਨਹੀਂ ਕਰਨੀ, ਨਹੀਂ ਕਰਨੀ, ਹਾਂਜੀ ਇੱਦਾਂ ਹੀ ਕਰਦੇ ਹਾਂ ਅਸੀਂ। ਗੂੜ ਕਹੋੜ ਤੋਂ ਕਰੋ ਕਿਨਾਰਾ, ਕਦੇ ਸੱਚ ਬੋਲਣ ਤੋਂ ਡਰੀਏ ਨਾ, ਜੋ ਕੁਝ ਸਾਡੇ ਵਸ ਵਿੱਚ ਨਹੀਂ ਉਸ ਦੀ ਚਿੰਤਾ ਕਰੀਏ ਨਾ। ਬਈ ਸਬਰ ਸੰਤੋਖ ਦਾ ਜੀਵਨ ਜੀਵੀਏ ਭੁਗਲ, ਸਬਰ ਸੰਤੋਖ ਦਾ ਜੀਵਨ ਜੀਵੀਏ ਭੁਗਲ, ਬੇਸਬਰੀ ਸਦਾ ਸਤਾਉਂਦੀ ਏ, ਬਈ ਚਿੰਤਾ ਚਿਖਾ ਬਰਾਬਰ ਹੁੰਦੀ, ਐਸਾ ਕੁਲ ਦੁਨੀਆਂ ਫਰਮਾਉਂਦੀ ਏ, ਬਈ ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜੀ ਮੋਇਆਂ ਰਾਖ ਬਣਾਉਂਦੀ ਏ। ਭੈਣ ਜੀ ਇੱਕ ਜਿਉਂਦਿਆਂ ਸਾੜ ਸਵਾਹ ਕਰਦੀ, ਦੂਜੀ ਮੋਇਆਂ ਰਾਖ ਬਣਾਉਂਦੀ ਏ, ਯਾਰੋ ਦੂਜੀ ਮੋਇਆਂ ਰਾਖ ਬਣਾਉਂਦੀ ਏ। ਥੈਂਕ ਯੂ, ਹਾਂਜੀ ਜੀ, ਬਹੁਤ ਧੰਨਵਾਦ, ਤੁਹਾਡੀਆਂ ਗੱਲਾਂ ਚੰਗੀਆਂ ਲੱਗੀਆਂ ਤੇ ਮੈਂ ਕਿਹਾ ਮੇਰਾ ਜੀ ਕੀਤਾ ਹਾਜ਼ਰੀ ਭਰਾਂ, ਤੇ ਨਹੀਂ ਤੇ ਮੈਂ ਜਾ ਕੇ ਬਾਹਰ ਦਰਖਤਾਂ ਥੱਲੇ ਲੱਗਾ ਸੀ ਬਹਿਣ ਹੋਣ। ਅੱਛਾ ਅੱਛਾ, ਆ ਨਾਲੇ ਮੈਂ ਕਿਹਾ ਚਾਹ ਚੂ ਪੀਏ, 4 ਵਜੇ ਚੱਲੇ। ਹਾਂਜੀ ਥੈਂਕ ਯੂ, ਹਾਂਜੀ ਓਕੇ ਭੈਣ ਜੀ, ਬਹੁਤ ਧੰਨਵਾਦ ਤੁਹਾਡਾ, ਮੋਮੀ ਸਾਹਿਬ ਦਾ ਬਹੁਤ ਧੰਨਵਾਦ, ਬੜੇ ਸੋਹਣੇ ਬਹੁਤ ਸੋਹਣੇ ਪ੍ਰੋਗਰਾਮ ਉਲੀਕਦੇ, ਬਹੁਤ ਸੋਹਣੇ ਕਰਦੇ, ਉਡੀਕਾਂ ਕਰੀ ਦੀਆਂ ਅਸੀਂ ਤਾਂ। ਹਾਂਜੀ ਹਾਂਜੀ, ਆਇਆ ਕਰੋ ਤੁਸੀਂ। ਨਹੀਂ ਬਿਲਕੁਲ ਬਿਲਕੁਲ, ਕਦੇ ਨਾ ਟਾਈਮ ਹੋਵੇ ਤਾਂ ਨਹੀਂ ਹੋਈਦਾ, ਅੱਜ ਦਾ ਉਦਾਂ ਤਕਰੀਬਨ ਅੱਜ ਦਾ। ਹਾਂਜੀ ਥੈਂਕ ਯੂ, ਓਕੇ ਓਕੇ ਭੈਣ ਜੀ, ਓਕੇ। ਹਾਂਜੀ ਦੇਖੋ ਜੀ, ਬੋਲੋ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ ਭੋਗਲ ਜੀ, ਬਹੁਤ ਸੋਹਣੀ ਕਵਿਤਾ ਬੋਲ ਕੇ ਗਏ ਆ, ਇਹ ਤਾਂ ਇਸੇ ਤਰ੍ਹਾਂ ਹੀ ਹੈਗਾ ਆ। ਅਤੇ ਹੁਣ ਸਾਡਾ ਟਾਈਮ ਵੀ ਥੋੜ੍ਹਾ ਜਿਹਾ ਰਹਿੰਦਾ, ਮੈਂ ਥੋੜ੍ਹੀ ਜਿਹੀਆਂ ਗੱਲਾਂ ਕਰ ਲੈਂਦੀ ਹਾਂ। ਅਤੇ ਹੁਣ ਜਿੱਦਾਂ ਕਹਿੰਦੇ ਆ
ਕਿੰਝ ਰੋਕਾ ਹਾਂਜੀ ਕੋਲ ਅੱਗੇ ਹਾਂਜੀ ਹੈਲੋ ਜੀ ਕਾਂਛੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ ਜਗਦੇਵ ਜੀ ਹਾਂਜੀ ਆਸ਼ਾ ਜੀ ਚਾਚੇ ਸਿੰਘ ਵੱਲੋਂ ਮਾਫ਼ੀ ਚਾਹੁੰਦੇ ਹਾਂ ਲੇਟ ਹੋ ਗਿਆ ਹਾਂਜੀ ਕਿਉਂਕਿ ਆਪਾਂ ਜਿਹੜੇ ਹੈਗੇ ਆ ਇਨਸਾਨ ਜਿਹੜੇ ਗਲਤੀਆਂ ਨੂੰ ਪੁੱਟਣਾ ਗਲਤੀਆਂ ਹੁੰਦੀਆਂ ਰਹਿੰਦੀਆਂ ਹਨ ਜੀ ਆਪਾਂ ਪ੍ਰਭੂ ਪਰਮਾਤਮਾ ਅੱਗੇ ਬੇਨਤੀ ਕਰ ਸਕਦੇ ਸਾਡੀ ਗਲਤੀਆਂ ਨੂੰ ਮਾਫ਼ ਕਰੀ ਅਤੇ ਆਪਣੇ ਚਰਨਾਂ ਲਾਏ ਅਤੇ ਹੁਣ ਟਾਈਮ ਵੀ ਕਹਿੰਦੇ ਹੋ ਗਿਆ ਇਸ ਕਰਕੇ ਮੈਂ ਲੋੜ ਲਾਇਆ ਪੜੂੰਗਾ ਹਾਂਜੀ ਕਹਿੰਦੇ ਹਨ ਕਿ ਦੀਵੇ ਦੀ ਬੱਤੀ ਦੇ ਬੰਦ ਕਰ ਖੁਦ ਬੰਦ ਕਰਦੇ ਦੂਰ ਹਨੇਰੇ ਜੀ ਭਵਿੱਖ ਵਤਨ ਦਾ ਰੋਸ਼ਨ ਕਰਦੇ ਸਾਡੇ ਮੇਰੇ ਰਾਹ ਦਸੇਰੇ ਸਾਡੇ ਮੇਰੇ ਰਾਹ ਦਸੇਰੇ ਉਹ ਦੁਨੀਆਂ ਦੇ ਵਿੱਚ ਹੈਗੇ ਆ ਚੰਗੇ ਲੋਕ ਵੀ ਹਨ ਜਿਹੜੇ ਹੈਗੇ ਆ ਸਾਰਾ ਕੁਝ ਆਪਣੇ ਆਪ ਜਿਹੜੇ ਹੈਗੇ ਆ ਤੇ ਦੁਨੀਆਂ ਦੇ ਲਈ ਲਿਖੇ ਲਾਉਂਦੇ ਹੈਗੇ ਆ ਸੰਤ ਮਹਾਂਪੁਰਸ਼ ਲਾਓ ਜਿੰਨੇ ਵੀ ਹੈਗੇ ਆ ਤੇ ਕੋਈ ਵੀ ਹੇਰਾ ਫੇਰੀ ਕਰਨ ਵਾਲੇ ਵੀ ਹੁੰਦੇ ਹਨ ਉਹ ਤਾਂ ਇਹ ਬੇਨਤੀ ਕਰਦੇ ਪ੍ਰਭੂ ਪਰਮਾਤਮਾ ਸਾਰਿਆਂ ਨੂੰ ਆਪਣੇ ਸਿੱਧੇ ਰਾਸਤੇ ਲਾਵੇ ਜਿੱਦਾਂ ਹੈਗਾ ਕਿਉਂਕਿ ਟਾਈਮ ਹੋ ਗਿਆ ਟਾਈਮ ਹੋ ਗਿਆ ਹੁਣ ਹਾਂਜੀ ਧੰਨਵਾਦ ਕਰਦੇ ਤੁਹਾਡਾ ਸਾਰਿਆਂ ਨੂੰ ਕੱਲ੍ਹ ਟੀਵੀ ਦਾ ਧੰਨਵਾਦ ਥੈਂਕ ਯੂ ਜੀ ਜੈਗਰਦੇਵ ਧੰਨਗਦੇਵ ਜੀ ਹੁਣ ਸਾਡਾ ਟਾਈਮ ਬਿਲਕੁਲ ਮੁੱਕਣ ਵਾਲਾ ਆ ਅਤੇ ਜਿੰਨੀਆਂ ਮੈਂ ਗੱਲਾਂ ਕੀਤੀਆਂ ਮੇਰੇ ਸਰੋਤਿਆਂ ਨੇ ਕੀਤੀਆਂ ਕਾਂਛੀ ਟੀਵੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਉਹਨਾਂ ਦੀਆਂ ਆਪਣੀਆਂ ਗੱਲਾਂ ਬਾਤਾਂ ਮੇਰੀਆਂ ਆਪਣੀਆਂ ਗੱਲਾਂ ਬਾਤਾਂ ਸੀਗੀਆਂ ਅਗਲੇ ਹਫ਼ਤੇ ਕੋਈ ਨਵੀਂ ਕਹਾਣੀ ਛੋਟੀ ਜਿਹੀ ਮੈਂ ਲੈ ਕੇ ਆਊਂਗੀ ਤਾਂ ਮੇਰਾ ਇਸੇ ਤਰ੍ਹਾਂ ਸਾਥ ਦੇਣਾ ਤੁਸੀਂ ਆਉਂਦੇ ਆ ਤਾਂ ਮੈਂ ਬਾਗੋ ਬਾਗ ਹੋ ਜਾਂਦੀ ਹਾਂ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਆ ਅਤੇ ਦੇਖੋ ਜੀ ਤੁਸੀਂ ਆਇਆ ਕਰੋ ਨਾਲ ਜੁੜਿਆ ਕਰੋ ਅਤੇ ਜਿੰਨੇ ਮੇਰੇ ਸਰੋਤੇ ਚੁੱਪ ਕਰਕੇ ਵੀ ਸੁਣਦੇ ਚੜ੍ਹਦੀ ਕਲਾ 'ਚ ਰਹਿਣ ਖੁਸ਼ ਰਹਿਣ ਅਤੇ ਸਾਰਿਆਂ ਨੂੰ ਪਿਆਰੀ ਪਿਆਰੀ ਮਿੱਠੀ ਮਿੱਠੀ ਜਾਗਰਦੇਵ